once again. Thank you for joining. जो भी आज देख रहे हैं मेरा शो Friday ਨੂੰ. The date today is 22 ਤਾਰੀਖ ਹੋ ਗਈ, the 22nd. I hope you guys have an amazing day. ਤੁਹਾਡਾ week ਚੰਗਾ ਲੰਘ ਰਿਹਾ so far. I hope you have a very positive week, to be honest with you. ਤੁਹਾਡਾ ਜਿਹੜਾ week ਹੈ ਨਾ, you know, ਵਧੀਆ ਲੰਘਿਆ ਹੋਵੇ ਰੱਬ ਦੀ ਦਇਆ ਨਾਲ. ਹੁਣ ਤੁਸੀਂ ਚਾਹ ਦਾ ਕੱਪ ਫੜ ਕੇ ਬਹਿ ਜਾਓ. I bet you've already got that, to be honest with you. ਜੇ ਰੋਟੀ ਖਾਂਦੇ ਆ ਐਨ ਸਵਾਦ ਨਾਲ ਰੋਟੀ ਖਾਓ. ਮੈਂ ਵੀ ਅੱਜ ਜਾ ਕੇ ਖਾਣਾ ਅੱਜ ਹੋਪਫੁਲੀ ਅੱਜ ਸਰੋਂ ਦਾ ਸਾਗ ਖਾਣਾ ਅੱਜ. ਸਾਗ ਅੱਜ ਤਾਂ ਮੇਰਾ ਜੀ ਕਰਦਾ ਸਾਗ ਖਾਣੇ ਨੂੰ. ਸੋ ਹੋਪਫੁਲੀ ਉਹ ਖਾਵਾਂਗੇ. ਸੋ ਜਿਹੜਾ ਅੱਜ ਦਾ ਜਿਹੜਾ ਤੁਹਾਡੇ ਨਾਲ ਸ਼ੋਅ ਕਰਨਾ ਸੀਗਾ, ਅਨਫੋਰਚੂਨੇਟਲੀ ਸਾਡੇ ਤੋਂ ਅਸੀਂ ਅੱਜ ਗੱਲਾਂ ਕਰਨੀਆਂ ਸੀ ਸਟੈਂਪ ਡਿਊਟੀਆਂ ਬਾਰੇ. ਜਿਹੜਾ ਅੱਜ ਦਾ ਸ਼ੋਅ ਸਟੈਂਪ ਡਿਊਟੀਆਂ ਬਾਰੇ ਸੀਗਾ, ਬਟ ਫਸਟ ਉਹ ਅਸੀਂ ਹੁਣ ਨੈਕਸਟ ਵੀਕ ਸ਼ੋਅ ਦੇ ਵਿੱਚ ਕਰ ਰਹੇ ਹਾਂ. we're going to be doing that in next week show now. The reason being is ਸਾਡੇ ਕੋਲ ਅੱਜ ਇੱਕ ਬਹੁਤ ਖੁਸ਼ਖਬਰੀ ਵੀ ਆ, ਵੈਰੀ ਗੁੱਡ ਖਬਰ ਹੈਗੀ. ਅੱਜ ਜਿਹੜਾ ਅਸੀਂ ਸ਼ੋਅ ਕਰ ਰਹੇ ਹਾਂ ਅਸੀਂ ਅਸੀਂ ਆਪਣੇ ਸਟੂਡੀਓ ਤੋਂ ਕਰ ਰਹੇ ਹਾਂ. ਸੋ ਹੁਣ ਵੇਲੇ we are in our own studio. There's been a lot of ਤੁਹਾਨੂੰ ਮੈਂ ਕੀ ਕਹਾਂ ਹੁਣ ਐਂਡ ਤੱਕ ਬਹੁਤ ਕੰਮ ਸਾਡਾ ਚੱਲ ਰਿਹਾ ਸੀ ਸਾਡੇ ਸਟੂਡੀਓ ਦੇ ਵਿੱਚ. ਨੋਰਮਲੀ ਅਸੀਂ ਜਿੱਦਾਂ ਬਰਮਿੰਘਮ ਹੁੰਦੇ ਹਾਂ, ਬਟ we're doing it from our in-house studio today, ਜਿਹੜਾ ਆਹ ਸ਼ੋਅ ਤੁਹਾਡਾ ਹੈਗਾ. So ਇਹਦੇ ਵਿੱਚ the reason, you know, that's the reason why we're not going to be able to, ਜਿਹੜਾ ਅਸੀਂ ਅੱਜ ਸਪੈਸ਼ਲ ਗੈਸਟ ਵੀ ਲਿਆਉਣਾ ਸੀ ਤੁਹਾਡੇ ਲਈ. ਸਪੈਸ਼ਲ ਐਵੇਂ ਨਹੀਂ ਲਿਆਈਦਾ, ਜਿਹੜਾ ਫਿਰ ਲਿਆਉਣਾ ਹੈ ਨਾ ਤੁਹਾਡੇ ਕੇ ਫਿਰ ਚੁਣ ਕੇ ਲਿਆਏ ਦੇ ਬੰਦੇ ਤੁਹਾਡੇ ਕੋਲ. ਹੈ ਨਾ, ਫਿਰ ਪਤਾ ਵੀ ਲੱਗੇ ਹਾਂ ਕੋਈ ਵਧੀਆ ਪ੍ਰੋਗਰਾਮ ਚੱਲਦਾ ਹੈ ਨਾ. ਸੋ ਉਹਦੇ ਵਿੱਚ ਜਿਹੜਾ ਅੱਜ ਤੁਹਾਡੇ ਕੋਲ ਮੈਂ ਗੱਲਾਂ ਕਰਨੀਆਂ ਹੈ, ਕਾਫੀ ਇੱਕ ਜਿਹੜਾ ਕਿਸੇ ਨੇ ਕੱਲ੍ਹ ਦਾ ਸ਼ੋਅ ਦੇਖਿਆ ਹੋਵੇ ਅਸੀਂ ਕਰਦੇ ਸੀਗੇ, ਅੱਜ ਅਸੀਂ ਥੋੜ੍ਹਾ ਮੋਟਾ ਉਹੀ ਰਿਪੀਟ ਕਰਨਾ. if we can go even in more depth, ਅਸੀਂ more depth ਦੇ ਵਿੱਚ ਵੀ ਜਾਣਾ ਚਾਹੁੰਦੇ ਹਾਂ ਜਿਹਦੇ ਵਿੱਚ about types of investment properties. And ਜਿਹੜਾ ਅੱਜ ਸ਼ੋਅ ਜੋ ਹੋਣਾ also ਨੋਰਮਲ ਸਾਡੀਆਂ ਫੋਨ ਲਾਈਨਾਂ ਖੁੱਲ੍ਹੀਆਂ ਹੁੰਦੀਆਂ ਬਿਕਾਜ਼ ਸਾਡਾ ਨਵਾਂ ਸਟੂਡੀਓ ਬਣ ਕੇ, you know, there's going to be no phone calls today. We're taking no phone calls whatsoever. But in the next week show, next week ਦਾ show ਹੋਣਾ, not a problem. ਉਹਦੇ ਵਿੱਚ ਅਸੀਂ ਖੁੱਲ੍ਹ ਕੇ ਗੱਲ ਕਰਿਓ ਤੁਸੀਂ ਜਿੱਦਾਂ ਵੀ ਤੁਸੀਂ ਕਰਨੀ ਹੋਏ ਸਟੈਂਪ ਡਿਊਟੀ ਦੇ ਨਾਲ. ਇੱਕ ਜਿਹੜੀ ਸਟੈਂਪ ਡਿਊਟੀ ਇਹ ਚੀਜ਼ ਆ, ਜਿਹੜੇ ਵੀ ਆਪਣੇ ਨਵੇਂ ਬਾਹਰ ਹੈਗੇ ਆ ਜਾਂ ਕੋਈ you know who are looking, ਜਿਹੜੇ ਇਨਵੈਸਟਮੈਂਟ ਵਾਸਤੇ ਲੈ ਰਹੇ ਆ ਜਾਂ ਕੋਈ ਆਪਣੀ ਫਸਟ ਪ੍ਰੋਪਰਟੀ ਲੈ ਰਹੇ ਆ ਜਾਂ ਕੋਈ, that show is going to be specially for you. So just remember that. ਨਾਲੇ ਜਿਹੜੀ ਆਹ ਸ਼ੋਅ ਵੀ ਅਸੀਂ ਕਰਦੇ ਹਾਂ ਤੁਸੀਂ ਇਹਨੂੰ ਫੇਸਬੁੱਕ 'ਤੇ ਵੀ ਦੇਖ ਸਕਦੇ ਹਾਂ, YouTube 'ਤੇ ਵੀ ਦੇਖ ਸਕਦੇ ਹਾਂ. This is, you know, it's going to be recorded and it will be put live onto YouTube as well. So ਜਿਹੜੇ ਅੱਜ ਅਸੀਂ ਗੱਲਾਂ ਕਰਨੀਆਂ, ਇਹ ਇੱਕ ਸਾਡੇ ਇੱਕ ਸਰੋਤੇ ਨੇ ਸਾਨੂੰ ਪੁੱਛਿਆ ਸੀ, ਭਾਜੀ ਅਸੀਂ ਮੇਰੇ ਕੋਲ 2 ਘਰ ਹੈਗੇ ਅਸੀਂ ਸਾਡੇ ਇਟਲੀ ਦੇ ਵਿੱਚ, ਹੁਣ ਅਸੀਂ ਸੋਚਦੇ ਹਾਂ ਇੱਥੇ ਵੀ ਕੁਛ ਨਾ ਕੁਛ ਕਰੀਏ. ਮੈਂ ਕਿਹਾ ਭਾਜੀ ਹਾਂ ਬਿਲਕੁਲ ਕਰਨਾ ਚਾਹੀਦਾ ਤੁਹਾਨੂੰ, ਵਾਈ ਨਾਟ, ਹੈ ਨਾ, ਰੱਬ ਨੇ ਹਿੰਮਤ ਦਿੱਤੀ ਉਹ ਆ, ਕਿਉਂ ਨਹੀਂ ਕਰਨਾ ਚਾਹੀਦਾ. ਸੋ ਜਿਹੜਾ ਆਹ ਸ਼ੋਅ ਹੈਗਾ ਆ ਇਹ ਅਸੀਂ ਉਹਲੇ ਕਰ ਰਹੇ ਹਾਂ ਆਪਣੇ ਜਸਵੀਰ ਭਾਜੀ ਲਈ. ਹਾਂਜੀ ਹਾਂ, ਦੇਖ ਲਓ ਨਾਂ ਵੀ ਕਿੱਦਾਂ ਹੈ ਰੱਖਿਆ, ਬੜਾ ਠੋਕਮਾ ਨਾਂ ਰੱਖਿਆ ਹੈ, ਜਸਵੀਰ ਭਾਜੀ. ਹਾਂਜੀ, ਜਸਵੀਰ ਸਿੰਘ, ਸਪੈਸ਼ਲੀ ਫॉर ਯੂ ਬ੍ਰਦਰ, ਦਿਸ ਸ਼ੋਅ ਇਜ਼ ਫॉर ਯੂ. ਸੋ ਜਿਹੜੇ ਆਪਣੇ ਜਿਹੜੇ ਇਟਲੀ ਤੋਂ ਦੇਖ ਰਹੇ ਆ ਸ਼ੋਅ, ਜਾਂ ਜਿਹੜੇ ਸਾਡੇ ਤੁਸੀਂ ਕਹਿ ਸਕਦੇ ਆ ਪੁਰਤਗਾਲ ਤੇ ਤੁਸੀਂ you know ਬਲੀਵ ਨਹੀਂ ਕਰਨਾ, ਮੇਰੇ ਕੋਲ ਇੰਨੇ ਸਰੋਤੇ ਆਦੇ ਦੱਸਦੇ ਹੁੰਦੇ ਆ ਭਾਜੀ ਤੁਹਾਡਾ ਅਸੀਂ ਬਹੁਤ ਸ਼ੋਅ ਦੇਖੀਦਾ ਹੁੰਦਾ. ਮੈਂ ਕਿਹਾ ਜੀ ਥੈਂਕ ਯੂ ਜੀ. ਮੈਂ ਕੋਲ ਕੁਛ ਸਿੱਖਦੇ ਵੀ ਹੁੰਦੇ ਆ ਜਾਂ ਉੱਦਾਂ ਹੀ ਹਾਂ ਹਾਸਾ ਥੋੜ੍ਹਾ ਮੋਟਾ ਕਰ ਕੁਰ ਕੇ ਉੱਦਾਂ ਹੀ ਹਾਂ ਹੈ ਨਾ ਅਸੀਂ ਰੋਟੀ ਖਵਾਣੀ ਖਾਂਦੇ ਹਾਂ ਤਾਂ ਅਸੀਂ ਤੁਹਾਡਾ ਸ਼ੋਅ ਦੇਖੀਦਾ. ਮੈਂ ਕਿਹਾ ਇਹ ਸ਼ੋਅ ਕਰੀਦਾ ਸੋ ਥੋੜ੍ਹਾ ਮੋਟਾ ਤੁਸੀਂ ਸਿੱਖ ਵੀ ਸਕਦੇ ਹਾਂ, ਹੈ ਨਾ. ਇਹ ਨਹੀਂ ਮੈਂ ਕਹਿੰਦਾ ਹੁੰਦਾ ਮੈਂ ਹਮੇਸ਼ਾ ਇਸ ਚੀਜ਼ ਦੇ ਵਿੱਚ ਰਾਈਟ, ਬਟ ਜੋ ਮੇਰਾ ਐਕਸਪੀਰੀਅੰਸ ਆ, ਜੋ ਇਸ ਮੈਨੂੰ ਫੀਲਡ ਦੇ ਵਿੱਚ ਹੈਗਾ ਆ, ਇਹ ਮੇਰਾ ਹੈਗਾ ਐਕਸਪੀਰੀਅੰਸ
this is what I, you know, follow, you can say. And I always say, ਜਿਹੜਾ ਤੁਸੀਂ advice ਲੈਣੀ ਹੈ, you must also go and seek your own advice. ਇਹ ਨਹੀਂ ਹੈਗਾ ਜੋ ਸੋਢੀ ਭਾਜੀ ਕਰਨਾ ਤੁਸੀਂ ਉਹੀ ਕਰਨਾ, ਠੀਕ ਨਹੀਂ? ਬਿਕਾਜ਼ ਇਹ ਮੇਰੇ ਐਕਸਪੀਰੀਅੰਸ ਦੇ ਨਾਲ ਆ, ਤੁਹਾਡੇ ਐਕਸਪੀਰੀਅੰਸ ਨਾਲ ਵੀ ਹੋ ਸਕਦਾ ਹੈ। ਸੋ ਮੇਕ ਸ਼ੋਰ ਜਿਹੜਾ ਤੁਸੀਂ ਆਪਣਾ ਕੋਈ ਵੀ ਤੁਸੀਂ ਕਰ ਲੈਂਦੇ ਆ ਜਾਂ ਤੁਸੀਂ ਆਹ ਸ਼ੋਅ ਦੇਖਦੇ ਆ, you know, this is only for sort of, you can say, guidance purposes ਲਈ ਜੋ ਮੇਰੇ ਐਕਸਪੀਰੀਅੰਸ ਦੇ ਵਿੱਚ, ਠੀਕ ਨਹੀਂ ਗੱਲ? ਫਿਰ you know, so this today is going to be, you know, ਅੱਜ ਅਸੀਂ ਕੋਈ ਬ੍ਰੇਕ ਵੀ ਨਹੀਂ ਲੈਣੀ, ਦੇਖ ਲਓ ਜੀ, ਅੱਜ ਅਸੀਂ ਸ਼ੋਅ ਕਰਦੇ ਆ ਨਾ ਤੁਹਾਡੇ ਲਈ, ਅੱਜ ਅਸੀਂ ਕੋਈ ਬ੍ਰੇਕ ਨਹੀਂ ਲੈਣਾ, ਅੱਜ ਸਿੱਧੀ ਜਾਣੀ ਅਸੀਂ ਆ ਗੱਲਾਂ ਤੁਹਾਡੇ ਨਾਲ ਖੁੱਲ੍ਹ ਕੇ ਕਰਨੀਆਂ, ਠੀਕ ਨਹੀਂ? So we're going to talk about the types of investment properties. ਕਿੱਦਾਂ ਦੀ ਇਨਵੈਸਟਮੈਂਟ ਪ੍ਰੋਪਰਟੀਆਂ ਹੁੰਦੀਆਂ, ਕਿਹੜੀ ਟਾਈਪ ਦੀਆਂ ਇਨਵੈਸਟਮੈਂਟ ਪ੍ਰੋਪਰਟੀਆਂ ਹੁੰਦੀਆਂ, ਠੀਕ ਨਹੀਂ? ਐਂਡ ਇਫ ਇਨ ਦ ਨੈਕਸਟ ਵੀਕ ਸ਼ੋਅ ਦੇ ਵਿੱਚ ਤੁਸੀਂ ਕੋਈ ਕੁਐਸਚਨ ਪੁੱਛਣੇ ਹੋਣੇ, ਇਫ ਯੂ ਵਾਂਟ ਟੂ ਆਸਕ ਐਨੀ ਕੁਐਸਚਨਸ ਇਨ ਦ ਨੈਕਸਟ ਵੀਕ ਸ਼ੋਅ, ਤੁਸੀਂ ਨੋਟ ਲਿਖ ਸਕਦੇ ਆ, ਤੁਸੀਂ ਮੈਨੂੰ ਨੈਕਸਟ ਵੀਕ ਸ਼ੋਅ ਦੇ ਵਿੱਚ ਫੋਨ ਕਰਕੇ ਪੁੱਛ ਵੀ ਸਕਦੇ ਆ, ਤੁਸੀਂ ਮੈਨੂੰ ਆਪਣਾ ਐਕਸਪੀਰੀਅੰਸ ਵੀ ਦੇ ਸਕਦੇ ਹੋ, ਤੁਸੀਂ ਖੁਦ ਇਨਵੈਸਟਮੈਂਟ ਆ, ਤੁਹਾਨੂੰ ਤੁਸੀਂ ਕਿੱਦਾਂ ਦੀ ਆ ਪ੍ਰੋਪਰਟੀ ਲੱਭਦੇ ਹੁੰਦੇ ਆ, ਜੇ ਤੁਸੀਂ ਇਹ ਜਿਹੜਾ ਅਸੀਂ ਸ਼ੋਅ ਕਰਦੇ ਆ ਨਾ, ਅਸੀਂ ਕਮਿਊਨਿਟੀ ਲਈ ਕਰਦੇ ਆ, ਅਸੀਂ ਹੋਰ ਕਿਸੇ ਲਈ ਨਹੀਂ ਕਰਦੇ। ਇਹ ਕਮਿਊਨਿਟੀ ਇਹ ਨਹੀਂ ਹੁੰਦੀ ਹਾਂ ਅਸੀਂ ਸਾਰੇ ਪੰਜਾਬੀ ਬੰਦੇ ਦੇਖ ਰਹੇ ਆ, ਆਪਣੇ ਮੁਸਲਮਾਨ ਭਰਾ ਵੀ ਦੇਖਦੇ ਆ, ਗੁਜਰਾਤੀ ਭਰਾ ਵੀ ਦੇਖਦੇ ਆ, you know, ਆਪਣੇ you know, this is the reason I speak also in English. ਮੈਂ ਇੰਗਲਿਸ਼ ਦੇ ਵਿੱਚ ਵੀ ਗੱਲਾਂ ਥੋੜ੍ਹੀਆਂ ਮੋਟਾ ਵਿੱਚ ਮੈਂ ਮਾਰਦਾ ਰਹਿੰਦਾ, ਸੋ ਜਿਹੜੇ ਆਪਣੇ ਇੰਗਲਿਸ਼ ਬ੍ਰਦਰਸ ਐਂਡ ਸਿਸਟਰਸ ਦੇਖਦੇ ਆ ਉਹਨਾਂ ਨੂੰ ਵੀ ਸਮਝ ਲੱਗੇ ਥੋੜ੍ਹਾ ਮੋਟਾ, ਐਂਡ ਇਫ ਦੇ ਆਰ ਆਲਸੋ ਏਬਲ ਟੂ ਗਿਵ ਅਸ ਸਮ ਗਾਈਡੈਂਸ, ਉਹਨਾਂ ਦੀ ਕੀ ਸੋਚ ਆ ਇਨਵੈਸਟਮੈਂਟ ਆ ਪ੍ਰੋਪਰਟੀਆਂ ਬਾਰੇ। ਸੋ ਪਲੀਜ਼ you know, ਤੁਸੀਂ ਨੋਟ ਕਰ ਸਕਦੇ ਆ on what your experience is. ਇਹ ਨਹੀਂ ਹੈਗਾ ਜੋ ਮੇਰਾ ਐਕਸਪੀਰੀਅੰਸ ਆ, ਤੁਸੀਂ ਆਪਣਾ ਵੀ ਐਕਸਪੀਰੀਅੰਸ ਮੈਨੂੰ ਖੁੱਲ੍ਹ ਕੇ ਦੱਸ ਸਕਦੇ ਆ, ਤੁਹਾਡਾ ਕੀ ਐਕਸਪੀਰੀਅੰਸ ਆ। ਹੁਣ ਜਿਹੜਾ ਅੱਜ ਦਾ ਐਕਸਪੀਰੀਅੰਸ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਆ, we're going to talk about a lot of different types of properties, residential, commercial, land, we're going to talk about it all today. Well, hopefully show ਦਾ ਸਾਡੇ ਕੋਲ really 45 ਮਿੰਟ ਹੁੰਦੇ ਆ ਸ਼ੋਅ ਦੇ ਵਿੱਚ, 50 ਮਿੰਟ ਐਵੇਂ ਤੁਹਾਨੂੰ ਮੈਂ ਕਹਿ ਦੇਵਾਂ, but we're going to try as much as possible to go through this and you know, see what we can do and go from there. So the different types of ਜਿਹੜੀ ਤੁਸੀਂ ਇਨਵੈਸਟਮੈਂਟ ਆਫ ਪ੍ਰੋਪਰਟੀਆਂ ਲੈਣੀਆਂ ਹੁੰਦੀਆਂ, ਉਹਦੇ ਵਿੱਚ ਰੈਜ਼ੀਡੈਂਸ਼ੀਅਲ ਪ੍ਰੋਪਰਟੀਆਂ, yeah, ਰੈਜ਼ੀਡੈਂਸ਼ੀਅਲ ਪ੍ਰੋਪਰਟੀਜ਼, ਦੂਸਰੀ ਹੁੰਦੀਆਂ ਕਮਰਸ਼ੀਅਲ ਪ੍ਰੋਪਰਟੀਆਂ, ਤੀਜੀਆਂ ਪ੍ਰੋਪਰਟੀਆਂ ਹੁੰਦੀਆਂ ਜਿਹੜੇ ਫੋਰ ਐਗਜ਼ਾਮਪਲ ਤੁਸੀਂ ਕਹਿ ਸਕਦੇ ਇੰਡਸਟਰੀਅਲ ਟਾਈਪ ਆਫ ਪ੍ਰੋਪਰਟੀਆਂ ਹੁੰਦੀਆਂ, yeah, industrial properties are more or less the same as commercial properties. Retail property ਵੀ ਹੋ ਸਕਦੀ ਹੈ। ਹੁਣ ਆਪਣੇ ਸਪੈਸ਼ਲੀ ਜਿਹੜੇ ਹੁਣ ਆਪਣੇ ਪੰਜਾਬੀ ਭਰਾ ਹੈਗੇ ਆ, you know, our Asian society, you can say, they are heavily investing into commercial property, heavily investing into commercial property, because long term ਲਈ ਜਿਹੜੀ commercial property ਹੁੰਦੀ ਆ, it's viable, ਪਰ ਹੁਣ ਜਿਹੜਾ ਆਪਣੇ ਮੇਰੇ ਇੱਕ ਸਾਡੇ ਸਰੋਤੇ ਨੇ ਸਾਨੂੰ ਜਸਵੀਰ ਭਾਜੀ ਨੇ ਗੱਲ ਕੀਤੀ ਸੀ, ਜਸਵੀਰ ਭਾਜੀ ਆ ਤੁਹਾਡੇ ਲਈ ਆਨਸਰ, ਮੈਂ ਤੁਹਾਡਾ ਆਨਸਰ ਦੇਣ ਲੱਗਾ ਤੁਹਾਡੇ ਸਾਹਮਣੇ। ਤੁਸੀਂ ਮੈਨੂੰ ਪੁੱਛਦੇ ਸੀ ਭਾਜੀ ਅਸੀਂ ਕਿੱਦਾਂ ਦੀ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਲਈਏ, ਤੁਹਾਨੂੰ ਕਿਵੇਂ ਇਹ ਰੈਜ਼ੀਡੈਂਸ਼ੀਅਲ ਤੁਹਾਨੂੰ ਪ੍ਰੋਪਰਟੀ ਚਾਹੀਦੀ ਆ। ਦੇਖੋ ਰੈਜ਼ੀਡੈਂਸ਼ੀਅਲ ਦੇ ਵਿੱਚ ਹੈ ਨਾ, ਇਨਫੈਕਟ ਸੌਰੀ ਤੁਸੀਂ ਗੱਲ ਕਰਦੇ ਸੀ ਹੋਟਲਾਂ ਬਾਰੇ, ਸਰ ਮੇਰੇ ਕੋਲ ਕਾਫੀ ਸਰੋਤੇ ਆ ਜਿਹੜੇ ਮੈਨੂੰ you know, they ask me so many questions, right? So ਤੁਸੀਂ ਗੱਲ ਕਰਦੇ ਸੀ ਹੋਟਲਾਂ ਬਾਰੇ, yeah, ਜਾਂ ਅਸੀਂ ਹੋਟਲਾਂ ਬਾਰੇ ਅਸੀਂ ਲਈਏ ਜਾਂ ਅਸੀਂ ਲਈਏ ਫੋਰ ਐਗਜ਼ਾਮਪਲ ਹੌਲੀਡੇ ਹੋਮਸ, ਭਾਜੀ ਅਸੀਂ ਮੈਂ ਸੁਣਿਆ ਬਹੁਤ ਹੌਲੀਡੇ ਹੋਮਸ ਬਹੁਤ ਵਧੀਆ ਚੱਲ ਰਹੇ ਆ, you know, so this is, ਮੈਂ ਤਾਂ ਤੁਹਾਨੂੰ ਇਹ ਕਹਿ ਸਕਦਾ ਜਿਹੜੇ ਤੁਸੀਂ ਕਦੇ ਇਸ ਕੰਟਰੀ ਦੇ ਵਿੱਚ ਇਨਵੈਸਟਮੈਂਟ ਤੁਸੀਂ ਪਹਿਲਾ ਵਾਰੀ ਤੁਸੀਂ ਕਰ ਰਹੇ ਆ ਲਾਈਫ ਦੇ ਵਿੱਚ, and this is your starting,
If you want my advice, if you want my honest advice, I will say to you, don't ਛਾਲ ਸਿੱਧੀ ਨਾ ਮਾਰੋ। ਪਹਿਲਾਂ ਜਾ ਕੇ ਪਹਿਲਾਂ ਇੱਕ ਛੋਟਾ ਜਿਹਾ ਘਰ ਤੁਸੀਂ ਲਓ, buy your first home, make sure it's a, because ਜਦ ਤੁਸੀਂ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਲੈਂਦੇ ਆ ਨਾ, ਤੁਹਾਡਾ ਐਕਸਪੀਰੀਅੰਸ ਬਿਲਡ ਅਪ ਹੁੰਦਾ। ਜਦ ਤੁਸੀਂ ਸਿੱਧੀ ਛਾਲ ਮਾਰਦੇ in commercial or something like that, there's a lot you need to, well, in my eyes, even for residential, you need to know a lot of things. But if you go into the aspects of, residential property, it's still a lot easier. It's simpler to look after. Yeah? So, ਜਿਹੜਾ ਕੋਈ ਆਪਣਾ ਜਸਵੀਰ ਭਾਜੀ ਦੇਖ ਰਹੇ ਆ, ਹਨਾ, ਲਓ ਜੀ ਜਸਵੀਰ ਭਾਜੀ, ਮੈਂ ਤੁਹਾਨੂੰ ਇਹ ਦੱਸ ਰਿਹਾ, ਤੁਸੀਂ ਮੈਨੂੰ ਪੁੱਛਦੇ ਸਾਰੇ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਬਾਰੇ, ਪਹਿਲਾਂ ਤੁਸੀਂ ਛੋਟੀ ਪ੍ਰੋਪਰਟੀ ਤੋਂ ਸਟਾਰਟ ਕਰੋ। ਇਹ ਨਾ ਤੁਸੀਂ ਸਟਾਰਟ ਕਰੋ ਹਾਂ ਛਾਲ ਮਾਰ ਕੇ, ਹਨਾ, ਕਦੇ ਤਾਂ ਮੈਂ ਕਮਰਸ਼ੀਅਲ ਪ੍ਰੋਪਰਟੀ ਲਈ ਨਹੀਂ, ਪਰ ਲੈ ਤਾਂ ਮੈਂ ਬੜਾ ਸਾਰਾ ਲਊਂਗਾ ਘਰ ਕੰਟਰੀ ਸਾਈਡ ਦੇ ਵਿੱਚ। ਸਾਡਾ ਹਨਾ, ਤੁਸੀਂ ਕਹਿ ਸਕਦੇ ਸਾਡਾ ਟੋਨੀ ਭਾਜੀ ਕਹਿੰਦਾ ਸੀ, ਹਾਂ ਹੁਣ ਅਸੀਂ ਟੋਨੀ ਭਾਜੀ ਦਾ ਨਾਂ ਲੈਂਦੇ ਹਾਂ, ਟੋਨੀ ਭਾਜੀ, ਜਾਂ ਸਾਡਾ ਕਹਿੰਦਾ ਸੀ ਜੱਸਾ ਭਾਜੀ ਕਹਿੰਦਾ ਸੀਗਾ, ਹਨਾ, ਤੁਸੀਂ ਕੰਟਰੀ ਸਾਈਡ ਪ੍ਰੋਪਰਟੀ ਲਓ, ਲੱਖ ਦੀ ਗੱਲ ਹੀ ਲੈਣੀ ਹੈ, ਤੂੰ ਕਰੋੜ ਦੀ ਦੇ। ਮੇਰੇ ਵੀਰੋ, ਸਿੱਧੀ ਛਾਲ ਨਾ ਮਾਰਿਆ ਕਰੋ, ਬਿਕਾਜ਼ ਜਿਹੜੇ ਹਜੇ ਤੱਕ ਤਾਂ ਤੁਸੀਂ 1 ਲੱਖ ਦੀ ਤਾਂ ਲਈ ਨਹੀਂ ਹੁੰਦੀ, ਤੁਸੀਂ ਸਿੱਧੀ ਛਾਲ ਮਾਰਦੇ ਕਰੋੜ ਤੱਕ। ਠੀਕ ਨਹੀਂ? ਹੁਣ ਜਿਹੜੇ ਫੋਰ ਐਗਜ਼ਾਮਪਲ ਇੰਡੀਆ ਦੇ ਵਿੱਚ ਜਿਹੜੇ ਬੰਦੇ ਕੋਲ ਥੋੜ੍ਹਾ ਮੋਟਾ ਐਕਸਪੀਰੀਅੰਸ ਆ ਖੇਤੀਬਾੜੀ ਦੇ ਵਿੱਚ, ਜਾਂ ਉਹਨੂੰ ਥੋੜ੍ਹਾ ਮੋਟਾ ਐਕਸਪੀਰੀਅੰਸ ਹੈਗਾ ਆ ਪ੍ਰੋਪਰਟੀ ਦੇ ਵਿੱਚ, ਇੰਡੀਆ ਦੇ ਵਿੱਚ, ਉਹਨੂੰ ਤਾਂ ਪਤਾ ਕੀ ਹਿਸਾਬ ਕਿਤਾਬ ਆ। ਹੁਣ ਤੁਸੀਂ ਸੜਕ 'ਤੇ ਲੈਣੀ ਹੈ ਜ਼ਮੀਨ, ਉਹਦਾ ਮੁੱਲ ਬਹੁਤ ਜ਼ਿਆਦਾ ਮਿਲਣਾ ਤੁਹਾਨੂੰ, ਉਹਦੇ ਕਿੰਨੇ ਮੋਟਰਾਂ ਆ ਜ਼ਮੀਨ ਦੇ ਨਾਲ ਜਿਹੜੀ ਸੜਕ 'ਤੇ ਲੱਗਦੀ ਆ, ਕਿੰਨੇ ਰਸਤੇ ਮਿਲਦੇ ਉਹਦੇ ਨਾਲ, ਕਿਸੇ ਨਾਲ ਰੌਲਾ ਤਾਂ ਨਹੀਂ ਪੈਂਦਾ, ਇਜ਼ ਦੇਅਰ ਐਨੀ ਕੋਈ ਡਿਸਐਗਰੀਮੈਂਟਸ ਤਾਂ ਨਹੀਂ ਹੈਗੀ ਕਿਸੇ ਦੇ ਨਾਲ, ਸੋ ਇਹ ਚੀਜ਼ਾਂ ਜਦ ਤੁਸੀਂ ਇੰਡੀਆ ਦੇ ਵਿੱਚ ਦੇਖਦੇ ਆ ਨਾ, ਦੇਖੋ ਮੈਂਟੈਲਿਟੀ ਥੋੜ੍ਹੀ ਜਿਹੀ ਸੇਮ ਹੀ ਆ, but the pros, and you can say the laws a little bit different, but practically it's the sort of same thing, I would say. Yeah? So ਪਹਿਲਾਂ ਐਕਸਪੀਰੀਅੰਸ ਲੈਣਾ ਹੁੰਦਾ ਬਹੁਤ ਜ਼ਰੂਰੀ ਆ। ਸੋਚ ਸਮਝ ਕੇ ਪੈਰ ਆਪਣਾ ਚੱਕੋ। ਮੈਂ ਇਹ ਨਹੀਂ ਕਹਿੰਦਾ ਤੁਸੀਂ ਨਾ ਚੱਕੋ ਪੈਰ, ਚੱਕਣਾ ਤੁਹਾਨੂੰ ਜ਼ਰੂਰ ਚਾਹੀਦਾ। ਅਸੀਂ ਇਸ ਫੀਲਡ ਦੇ ਵਿੱਚ, ਮੈਂ ਤੁਹਾਨੂੰ ਆਪਣੀ ਫਾਦਰ ਦੀ ਕਹਾਣੀ ਮੈਂ ਤੁਹਾਨੂੰ ਦੱਸਾਂ, ਉਹਨੇ ਰਿਸਕ ਲਿਆ। ਠੀਕ ਨਹੀਂ? ਹੁਣ ਮੈਂ ਤੁਹਾਡੇ ਕੋਲ ਇੱਥੇ ਬੈਠਾ ਹਾਂ, ਮੈਂ ਉਹਨਾਂ ਕਰਕੇ ਬੈਠਾ, ਆਪਣੇ ਮਾਂ ਪਿਓ ਕਰਕੇ ਬੈਠਾ, ਜੋ ਨਹੀਂ ਮੈਨੂੰ ਸਿਖਾਇਆ। ਬਿਕਾਜ਼ ਕਮਿਊਨਿਟੀ ਦੇ ਵਿੱਚ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਆ। ਮੈਂ ਰੋਂਗ ਇਨਫੋਰਮੇਸ਼ਨ ਦੇ ਵਿੱਚ ਮੈਂ ਬਿਲੀਵ ਨਹੀਂ ਕਰਦਾ। ਜੋ ਮੈਨੂੰ ਸਿਖਾਇਆ ਮੈਂ ਆਪਣੀ ਤੁਸੀਂ ਕਹਿ ਸਕਦੇ ਸੇਵਾ ਕਰ ਰਿਹਾ, ਤੁਹਾਨੂੰ ਸਮਝਾ ਰਿਹਾ। ਸੋ ਪਲੀਜ਼ ਸਿੱਧੀ ਛਾਲ ਨਾ ਮਾਰੋ। ਜੱਸੇ ਭਾਜੀ ਦੀ ਨਾ ਗੱਲਾਂ ਸੁਣੋ, ਜਾਂ ਸਾਡਾ ਬਿੱਲਾ ਭਾਜੀ ਕਹਿੰਦਾ ਸੀ, ਲੈ ਭਾਜੀ ਸਾਡਾ ਬਿਲਡਰ ਆ, ਸਾਡੇ ਤਾਂ ਭਰਾ ਵਾਂਗੂ ਆ। ਠੀਕ ਨਹੀਂ? ਜਿਹੜਾ ਅਸਲੀ ਐਡਵਾਈਸ ਦਿੰਦਾ ਹੁੰਦਾ ਨਾ, ਜਿਹੜੇ ਤੁਹਾਨੂੰ ਅਸਲੀ ਭਰਾ ਮੰਨਦੇ, ਤੁਹਾਨੂੰ ਜਿਹੜੇ ਅਸਲੀ ਤੁਹਾਨੂੰ ਗੱਲਾਂ ਕਰਦੇ ਆ, ਉਹ ਨਹੀਂ ਤੁਹਾਨੂੰ ਹਮੇਸ਼ਾ ਤੁਹਾਨੂੰ ਇਹ ਨਹੀਂ ਕਹਿਣਾ ਸਿੱਧੀ ਛਾਲ ਮਾਰੋ। ਹੁਣ ਮੈਨੂੰ ਤਾਨਾ ਨਾ ਆਵੇ, ਮੈਂ ਸਿੱਧੀ ਛਾਲ ਮਾਰ ਦੇਵਾਂ ਵਿੱਚ ਡੀਪ ਐਂਡ ਦੇ ਵਿੱਚ, ਮੈਂ ਜਾ ਕੇ ਜਿੱਥੇ 15 ਫੁੱਟ ਦਾ ਹੋਵੇ, ਉੱਥੇ ਮੇਰਾ ਧੂਆ ਨਿਕਲ ਜਾਣਾ। ਆਹੋ, ਕਦੇ ਮੈਂ ਤਰਿਆ ਹੈ ਨਹੀਂ ਗਾ, ਮੈਂ ਕਦੇ ਸਵਿਮਿੰਗ ਕੀਤੀ ਨਹੀਂ ਹੈਗੀ, ਮੋਦੀ ਛਾਲ ਮਾਰਦਾ ਫਿਰ ਤਾਂ ਮੇਰੀ ਫੂਕਾਂ ਨਿਕਲਣੀਆਂ ਵਿੱਚ ਹੀ। ਠੀਕ ਨਹੀਂ ਗੱਲ? ਸੋ ਇਹ ਸੋਚਣ ਦੀਆਂ ਗੱਲਾਂ ਹੁੰਦੀਆਂ ਮੇਰੇ ਵੀਰੋ, ਇਹ ਸਮਝ ਦੀਆਂ ਗੱਲਾਂ ਹੁੰਦੀਆਂ। ਸਿੱਧੀ ਛਾਲ ਨਾ ਮਾਰਿਆ ਕਰੋ, ਸੋਚ ਸਮਝ ਕੇ, ਆਪਣਾ ਸੋਚ ਕੇ। ਹੁਣ ਜਿਹੜਾ ਇਸ ਬੰਦਾ ਕੰਟਰੀ ਦੇ ਵਿੱਚ ਆਇਆ ਆ, ਮੈਨੂੰ ਤਾਂ ਲੱਗਦਾ ਹਰੇਕ ਬੰਦਾ ਕਲੈਵਰ ਆ ਇਨ ਮਾਈ ਆਈਜ਼। ਕਿ ਜਿਹੜਾ ਇਸ ਬੰਦਾ ਕੰਟਰੀ ਦੇ ਵਿੱਚ ਇੱਥੇ ਤੱਕ ਤੁਸੀਂ ਆ ਗਏ ਆ ਨਾ, ਇਸ ਕੰਟਰੀ ਦੇ ਵਿੱਚ, ਆਈ ਥਿੰਕ ਯੂ ਆਰ ਡੂਇੰਗ ਸਮਥਿੰਗ ਗੁੱਡ ਫॉर yourself। ਪਰ ਸੋਚਣੀ ਬਹੁਤ ਜ਼ਰੂਰੀ ਚੀਜ਼ ਹੁੰਦੀ ਆ। ਰਿਸਕ ਲੈਣਾ
ਰਿਸਕ ਲਓ, ਇਹ ਨਹੀਂ ਮੈਂ ਕਹਿੰਦਾ ਨਾ ਲਓ, ਰਿਸਕ ਯੂ ਲਓਗੇ ਤਾਂ ਹੀ ਤੁਹਾਡਾ ਕੰਮ ਵਧੂਗਾ, ਤਾਂ ਹੀ ਤੁਹਾਡੀ ਇਨਵੈਸਟਮੈਂਟ ਪ੍ਰਾਪਰਟੀਆਂ ਵਧਣੀਆਂ। I'm saying this to all the youngsters, ਇੰਨੇ ਮੇਰੇ ਇਹ youngsters ਇਹ ਸਾਡਾ ਸ਼ੋਅ ਦੇਖਦੇ ਆ ਨਾ, ਮੇਰਾ ਸ਼ੋਅ, ਇੰਨੇ youngsters ਆਹ ਮੇਰਾ ਸ਼ੋਅ ਦੇਖਦੇ ਆ। ਉਹ last week ਮੈਨੇ, in fact yesterday he goes, ਭਾਜੀ I really love watching your shows, you're so direct, you're so to the point। ਮੈਂ ਕਿਹਾ look brother, this is what I try to do, I'm trying to give you some positivity to go out there and you can do it, you can do it if you want to get into the property investment, don't be scared, but just go carefully, just go carefully। her experience एक बहुत जरूरी चीज होती है। buy yourself a small property, learn from that। ਜਾਂ ਤੁਸੀਂ ਇੱਕ ਆਪਣੇ ਲਈ ਛੋਟੀ ਪ੍ਰਾਪਰਟੀ ਲੈ ਲੈਂਦੇ ਆ ਨਾ, ਤੁਸੀਂ ਆਪਣੀ ਇੱਕ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਲੈ ਲੈਂਦੇ ਆ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ ਹੌਲੀ ਹੌਲੀ, ਇੱਕ ਲੈ ਕੇ ਦੋ ਲੈ ਕੇ, ਹੁਣ ਫੋਰ ਐਗਜ਼ਾਮਪਲ 2 ਬੈਡਰੂਮ ਦੀ ਪ੍ਰਾਪਰਟੀ ਤੁਸੀਂ ਲੈ ਰਹੇ ਆ, ਤੁਸੀਂ ਸੋਚਦੇ ਯਾਰ 2 ਬੈਡਰੂਮ ਦੀ ਪ੍ਰਾਪਰਟੀ ਹੈ ਯਾਰ, ਇੱਕ ਹੋਰ ਅਸੀਂ ਹੈ ਨਾ ਬਾਥਰੂਮ ਉੱਪਰ ਤਾਂ ਕੱਢ ਕੇ ਅਸੀਂ ਉਹਨੂੰ ਛੋਟਾ ਕਰਕੇ 3 ਬੈਡਰੂਮ ਬਣਾ ਦਈਏ, ਸਾਨੂੰ ਤਾਂ ਲੈ 1200 ਪਾਉਂਡ ਮਿਲਣਾ, ਨਾਲੇ ਤੁਸੀਂ ਆਪਣੀ ਬਾਹਾਂ ਚਾਹਨੀਆਂ, ਨਾਲੇ ਕਹਿਣਾ ਆਏ ਹਾਏ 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 ਸਾਨੂੰ ਤਾਂ 350, ਬਲਬੀਰੋ ਸਾਡੀ ਤਾਂ 350 ਜ਼ਿਆਦਾ ਰੈਂਟ ਆਉਣ ਲੱਗ ਪਿਆ ਸਾਨੂੰ ਤਾਂ, ਨਾਲੇ ਮੁੱਛਾਂ ਚਾੜੀ ਜਾਣੀਆਂ। ਇਹ ਵਧੀਆ ਚੀਜ਼ ਆ ਮੇਰੇ ਵੀਰੋ, ਇਹ ਚੰਗਾ ਚੀਜ਼ ਆ। ਦੇਖੋ ਹੱਸਣਾ ਖੇਲਣਾ ਸਾਨੂੰ ਬਹੁਤ, ਇਹ ਇਟਸ ਅ ਮਸਟ, ਸੀਰੀਅਸ ਹੋ ਕੇ ਗੱਲ ਕਰਨੀ ਇਟਸ ਸੋ ਮਸਟ। ਸੋ ਇਹ ਥੋੜਾ ਥੋੜਾ ਐਕਸਪੀਰੀਅੰਸ ਦੇ ਵਿੱਚ ਤੁਸੀਂ ਲੈ ਕੇ ਤੁਸੀਂ ਫਿਰ ਬਹੁਤ ਵੱਧ ਸਕਦੇ ਆ। ਤੁਸੀਂ ਬਲੀਵ ਨਹੀਂ ਕਰਨਾ, ਇੱਕ ਆਪਣੇ ਕੋਲ ਕਸਟਮਰ ਸੀਗਾ, ਉਹ ਇੰਨਾ ਡਰਦਾ ਸੀਗਾ ਪ੍ਰਾਪਰਟੀ ਲੈਣੇ ਨੂੰ, ਹੁਣ ਉਹ ਸੇਮ ਬੰਦੇ ਕੋਲ ਤੁਸੀਂ ਬਲੀਵ ਨਹੀਂ ਕਰਨਾ 8 ਸਾਲਾਂ ਦੇ ਵਿੱਚ, ਇਨ 8 years ਉਸ ਬੰਦੇ ਕੋਲ 18 ਪ੍ਰਾਪਰਟੀਆਂ ਆ, 18 properties, that guy's got 18 properties in 8 years, yeah, 18 properties, and he's earning, I think his portfolio, ਜਿਹਨਾਂ ਨੂੰ rental income ਆਦਾ, I think it's probably somewhere, it's ridiculous, it's a 6-figure number, his rental income is 6-figure number। so ਹੱਲਾ ਮਾਰੋ, ਪੰਜਾਬੀ ਦੀ ਇੱਕ ਚੀਜ਼ ਹੁੰਦੀ ਆ ਹੱਲਾ ਸ਼ੇਰੀ ਮਾਰੋ, ਹਨਾ, ਘਰ ਬਹਿ ਕੇ ਨਹੀਂ ਕੁਛ ਹੁੰਦਾ, 100 ਕੇ ਨਹੀਂ ਰਜਾਈਆਂ ਦੇ ਵਿੱਚ ਹੁੰਦਾ, ਹੱਲਾ ਮਾਰਨੀ ਚਾਹੀਦੀ ਹੈ ਤੁਹਾਨੂੰ, ਸ਼ੇਰ ਬਣ ਕੇ ਦਿਮਾਗ ਆਪਣਾ ਵੱਧ ਕੇ ਤੁਹਾਨੂੰ ਉੱਠੋ, ਜਿੰਨਾ ਵੀ ਤੁਸੀਂ ਕਰ ਸਕਦੇ ਆ ਆਪਣੀ ਫੈਮਿਲੀ ਲਈ ਕਰਨਾ ਚਾਹੀਦਾ। ਮੈਂ ਤਾਂ ਇਹ ਤੁਹਾਨੂੰ ਕਹਿ ਸਕਦਾ। ਸੋ ਗੋਇੰਗ ਇਨਟੂ ਦਿਸ, ਸਟਾਰਟ ਆਫ ਸਮੋਲ, don't go off into ਸਿੱਧੀ ਅਸੀਂ commercial property, start off from one property, see how ਤੁਸੀਂ ਉਹਨੂੰ, ਜਿਹੜੀ ਤੁਹਾਡੀ ਇਹ residential property ਆ, ਹੁਣ ਅਸੀਂ ਸ਼ਾਇਦ ਅਸੀਂ ਇਹਨੂੰ extension ਪਾ ਲਈਏ, extension ਪਾ ਕੇ ਕਦੀ ਤੁਹਾਡੀ ਕਿਚਨ ਵੀ ਵੱਧ ਸਕਦੀ ਆ, ਚੌਥਾ ਬੈਡਰੂਮ ਵੀ ਉੱਪਰ ਬਣ ਸਕਦਾ, subject to planning permission, yeah, planning permission ਦੇ ਨਾਲ, ਉੱਦੇ ਨਹੀਂ। planning permission is a must। ਜਿਹੜਾ ਲਾਸਟ ਵੀਕ ਮੈਂ ਸ਼ੋਅ ਕੀਤਾ ਸੀ ਨਾ, ਮੈਂ ਇਸ ਚੀਜ਼ਾਂ ਕਰਕੇ ਤੁਹਾਨੂੰ ਕੀਤਾ ਸੀ, ਡਿਵੈਲਪਮੈਂਟ ਵਾਸਤੇ, ਪਲੈਨਿੰਗ ਪਰਮਿਸ਼ਨਾਂ ਵਾਸਤੇ। ਇਹ ਨਹੀਂ ਸਾਡਾ ਬਿੱਲਾ ਭਾਜੀ ਕਹਿੰਦਾ, ਜਾਂ ਸਾਡੀ ਬਲਬੀਰੋ ਭੈਣ ਏਦਾਂ ਕਹਿੰਦੀ ਹੈ, ਸਾਡੇ ਬੀਬੀ ਲੋ ਭਾਬੀ ਏਦਾਂ ਕਹਿੰਦੀ ਆ, ਲੈ ਤਾਂ ਸਾਡੇ ਸਾਹਮਣੇ ਵਾਲੇ ਘਰ ਨੇ ਤਾਂ ਏਦਾਂ ਬੜੀ ਸਾਰੀ ਕੋਠੀ ਪਾਤੀ ਆ, ਸਾਨੂੰ ਇਹ ਨਹੀਂ ਪਤਾ ਲੱਗਿਆ ਜਦੋਂ ਉਹਨੇ ਕੋਠੀ ਪਾਈ ਸੀਗੀ ਨਾ, ਜਾਂ ਉਹਨੇ ਮਕਾਨ ਬਣਾਇਆ ਹੈਗਾ, ਉਹਨੇ ਪਲੈਨਿੰਗ ਪਰਮਿਸ਼ਨ ਵੀ ਨਹੀਂ ਲਈ ਹੋਣੀ ਚੱਜ ਨਾਲ, ਤਾਂ ਹੀ ਉਹਨੂੰ ਹੁਣ ਡਿਮੋਲਿਸ਼ ਕਰ ਰਹੇ ਆ। ਸੋ ਮੇਰੇ ਭੈਣੋ ਭਰਾਵੋ, ਮੇਰੇ ਬਜ਼ੁਰਗੋ, ਮੇਰੇ ਸਰੋਤਿਓ, ਪੈਰ ਆਪਣਾ ਕੇਅਰਫੁਲੀ ਚੱਕੋ, ਹੌਲੀ ਹੌਲੀ। You must go carefully. Start off small, go from a residential property, start off with a 2 or 3 bedroom property, then expand from that, then ਫਿਰ ਤੁਸੀਂ ਆਪਣੀ ਦੂਸਰੀ ਪ੍ਰਾਪਰਟੀ ਲੈ ਸਕਦੇ ਆ। ਹੁਣ approximately ਜਿਹੜਾ rental income ਆਦਾ ਆ, so if we look at, for example, London as an area,
or you look at Uxbridge, or you look at Hillingdon, or Ruislip, for example, West London, Northwest London, you're looking at. For example, ਤੁਸੀਂ Hayes ਦੇ ਵਿੱਚ ਜਾਣਾ ਹੋਵੇ, West London ਦੇ ਵਿੱਚ, 10-bedroom the property, with a garage, probably you'll get around about 17 to 1800 rental income. ਬੰਦਾ ਸੋਚਦਾ ਯਾਰ, ਇੱਕ ਸਾਡੀ ਪ੍ਰੋਪਰਟੀ ਵੀ ਵੱਧਦੀ, ਇੱਕ ਸਾਡੀ ਤਾਂ ਸਾਨੂੰ ਸਾਡੀ ਪੈਨਸ਼ਨ ਤਾਂ ਚਲੋ ਥੋੜੀ ਹੋਣੀ ਹੈ, ਹਨਾ? So I think for you guys, if you got experience, ਹੁਣ ਇਹ ਜਿਹੜੀ ਮੈਂ ਗੱਲ ਕਰ ਰਿਹਾ, ਹੁਣ ਮੈਂ ਐਕਸਪੀਰੀਅੰਸ ਵਾਲੇ ਲਈ ਕਰ ਰਿਹਾ ਹਾਂ, because going into hotel businesses, going into any sort of holiday homes, I think it's a great business, especially Airbnbs. Wow. Airbnbs, I think I couldn't recommend it anything more, to be honest with you. On Jeddah, for example, Tada property, but either which area, you must have experience, in my eyes. In my eyes. I don't know about your eyes, but I always say experience is a must. मैं ये बार-बार चीज करना है मैं, over and over again, because starting from once you've got your 5 properties, then you can go into a commercial property, then you can even go into a hotel property. ਹੁਣ ਆਪਣੇ ਪੰਜਾਬੀ ਬੰਦਿਆਂ ਨੇ ਬਹੁਤ ਹੋਟਲ ਲਏ ਹੋ, ਬਹੁਤ ਬੈਡ ਐਂਡ ਬ੍ਰੇਕਫਾਸਟ ਲਏ ਹੋ ਸੀ ਸਾਈਡ ਕੋਲ, ਸਕੈਗਨੈਸ ਹੋ ਗਿਆ, ਰੈਮਸਗੇਟ ਹੋ ਗਿਆ, ਮਾਰਗੇਟ ਹੋ ਗਿਆ, ਬੋਨਮਥ ਹੋ ਗਿਆ, ਸੈਂਡ ਬੈਂਕਸ ਹੋ ਗਿਆ। ਇੱਕ ਆਪਣੇ ਪੰਜਾਬੀ ਬਜ਼ੁਰਗ ਕੋਲ, he's got 3 properties in Sandbanks. ਇੱਕ ਰਾਤ ਦੇ 1000 ਪਾਉਂਡ 1200 ਪਾਉਂਡ ਲੈਂਦਾ ਇੱਕ ਰਾਤ ਦੇ, ਪਰ ਉਹ ਕੋ ਐਕਸਪੀਰੀਅੰਸ ਆ। ਇਹ ਨਹੀਂ ਹਾਂ ਉਹਨੇ ਸਿੱਧੀ ਛਾਲ ਮਾਰਤੀ, ਹਾਂ ਮੈਂ 1.5 ਮਿਲੀਅਨ ਦੀ ਪ੍ਰਾਪਰਟੀ ਲੈ ਕੇ ਮੈਂ ਸਿੱਧੀ ਛਾਲ ਮਾਰਾਂ। ਉਹ ਕੋਲ ਐਕਸਪੀਰੀਅੰਸ ਕਰਕੇ ਤਾਂ ਹੀ ਉਹਨੂੰ he can do that, because he's got experience. So start off small. Once you've got a few properties, or you've got, you want to go into stuff like HMOs, but even for stuff like that, maybe you can, if you've got a good partnership with somebody, or you've got a good partnership, especially with your family, again, I'm not sure these days what families are like these days, but ਜਿਹੜੀ ਅਸਲੀਆਂ ਫੈਮਲੀ ਹੁੰਦੀਆਂ, they will, ਉਹਦਾ ਕਿਸੇ ਦੇ ਹਰੇਕ ਨਹੀਂ, ਉਹ ਠੱਗੀ ਤਾਂ ਮਾਰਦੇ ਨਹੀਂ, ਉਹ ਤਾਂ ਪਿਆਰ ਨਾਲ, ਹਰੇਕ ਚੀਜ਼ ਪਿਆਰ ਨਾਲ ਹੁੰਦਾ। ਪਿਆਰ ਨਾਲ ਤੁਸੀਂ ਕਰੋਗੇ, ਤੁਸੀਂ ਆਪਣਾ ਪੋਰਟਫੋਲੀਓ ਇੰਨਾ ਵਧਾ ਸਕਦੇ ਆ ਨਾ, ਤੁਸੀਂ ਪੁੱਛੋ ਨਾ। So going into hotels businesses, ਮੇਰਾ ਜਸਵੀਰ ਭਾਜੀ, ਹੋਟਲ ਬਿਜ਼ਨਸ ਦੇ ਵਿੱਚ ਜਾ ਕੇ ਉਹਦੇ ਵਿੱਚ ਕਾਫੀ ਖਰਚੇ ਵੀ ਹੁੰਦੇ ਆ। ਪਹਿਲਾਂ ਵਿੱਚ ਕਾਫੀ ਖਰਚੇ ਹੁੰਦੇ, ਪਹਿਲਾਂ ਤੁਹਾਨੂੰ ਉਹਦਾ ਸਟਾਫ ਰੱਖਣਾ ਪੈਂਦਾ, ਤੁਹਾਨੂੰ ਮੈਨੇਜਮੈਂਟ ਸਕਿੱਲ ਚਾਹੀਦੀ ਹੈ, ਠੀਕ ਨਹੀਂ? ਸਟਾਫ ਰੱਖਣਾ ਪੈਂਦਾ, ਮੈਨੇਜਮੈਂਟ ਸਕਿੱਲ ਚਾਹੀਦੀ ਆ। You need licenses, you need certificates. Not ਹਾਂ ਮੂੰਹ ਸਾਡਾ ਬਿੱਲਾ ਭਾਜੀ ਕਹਿੰਦਾ ਸੀ, ਭਾਜੀ ਤੁਹਾਡਾ ਤਾਂ ਖੇਤਾਂ ਦੇ ਵਿੱਚ ਘਰ ਆ, ਹੁਣ ਤੁਸੀਂ ਇਹਨੂੰ ਹੋਟਲ ਬਣਾਓ। So look, ਮੇਰੀ ਇਹ ਮੈਂ ਤੁਹਾਨੂੰ ਕਹਿ ਸਕਦਾ, once again, experience is a must. Once you've got your experience, ਫਿਰ ਤਾਂ ਪੁੱਛਾ ਤੁਸੀਂ 10 ਹੋਟਲ ਖੜੇ ਕਰ ਲਓ, in my opinion, because ਤੁਹਾਨੂੰ ਫਿਰ ਪਤਾ ਹੁੰਦਾ ਤੁਸੀਂ ਕਿੱਦਾਂ ਉਹਨੂੰ ਹੋਟਲ ਨੂੰ ਮੈਨੇਜ ਕਰਨਾ, ਕਿੰਨਾ ਤਕਰੀਬਨ ਤੁਹਾਨੂੰ ਸਟਾਫ ਚਾਹੀਦਾ, then you can go into it. ਜਿਹੜਾ for example ਲੋਕੀ holiday homes ਕਰਦੇ ਆ, great business. ਮੈਂ ਤੁਹਾਨੂੰ ਗੱਲ ਆਖਣ ਇੱਕ ਦੱਸਦਾ, ਅਸੀਂ ਕੋਲਮੋਲ ਗਏ ਹੈ ਨਾ, St. Ives, then we went to Penzance, ਅਸੀਂ ਉੱਥੇ ਆਲੇ ਦੁਆਲੇ ਦੇਖਣ ਗਏ, very nice, ਪਰ ਪੁੱਛੋ ਨਾ, ਜਦ ਇੱਕ ਰਾਤ ਦਾ ਸਾਨੂੰ 460 ਮਤਲਬ 2 ਰਾਤ 800 ਦੇਣਾ ਪਿਆ ਨਾ, ਆਪੀ ਤੁਸੀਂ ਕਹਿ ਸਕਦੇ ਸਾਡੀ
ਤੁਸੀਂ ਹਾਂ ਮੈਂ ਤੁਹਾਨੂੰ ਕੀ ਦੱਸਾਂ ਮੈਂ, ਪਰ those people that have got properties there, ਹੁਣ ਆਪਣੇ ਪੰਜਾਬੀ ਲੋਕੀ ਉੱਥੇ, ਤੁਸੀਂ ਬਲੀਵ ਨਹੀਂ ਕਰਦਾ, ਮੈਂ ਉੱਥੇ I went to Cornwall, ਉੱਥੇ ਆਪਣੇ ਪੰਜਾਬੀਆਂ ਦੀ ਸ਼ਾਪ ਸੀਗੀ, ਜਿਹੜੀ ਕੀ ਕਹਿੰਦੇ ਚਿਪ ਸ਼ਾਪ, ਇੰਨੀ ਵੱਡੀ ਲੈਂਡ ਸੀ ਨਾ ਉੱਥੇ ਸ਼ਾਪ ਦੀ ਉਹਨਾਂ ਦੀ, ਮਾਈ ਗॉड, ਫਰਾਈਡੇ ਨਾਈਟ ਸੀਗਾ, ਅਸੀਂ ਮਤਲਬ ਥਰਸਡੇ ਗਏ ਸੀ, ਥਰਸਡੇ, ਹਾਂ, ਜਦ ਅਸੀਂ ਦੇਖਿਆ ਉਹਨੇ ਤਾਂ ਆਹੋ ਬਿੰਦ ਰੱਖੀਆ ਦੇ ਗਾਣੇ ਲਾਏ ਹੋ ਸਕੇ। ਸੋ ਮੈਂ ਤੁਹਾਨੂੰ ਇਹ ਕਹਿੰਦਾ ਮੇਰੇ ਵੀਰੋ, ਇਹ ਜਿਹੜਾ ਐਕਸਪੀਰੀਅੰਸ ਹੁੰਦਾ ਨਾ, ਇਹ ਬਹੁਤ ਜ਼ਰੂਰੀ ਚੀਜ਼ ਹੁੰਦੀ ਆ। ਸ਼ੁਗਲ ਕਰਨਾ ਬਹੁਤ ਅੱਛੀ ਚੀਜ਼ ਆ, ਸ਼ੁਗਲ ਕਰਨਾ ਮੈਂ ਤੁਹਾਨੂੰ ਬੈਠਾ, ਮੈਂ ਤਾਂ ਤੁਹਾਨੂੰ ਆਪਣਾ ਪਰਿਵਾਰ ਸਮਝਦਾ, ਮੈਂ ਤੁਹਾਨੂੰ ਆਪਣਾ ਫੈਮਿਲੀ ਸਮਝਦਾ, ਤਾਂ ਹੀ ਮੈਂ ਤੁਹਾਨੂੰ ਖੁੱਲ੍ਹ ਕੇ, ਮੈਨੂੰ ਕੋਈ ਵੀ ਟੈਨਸ਼ਨ, ਠੀਕ ਨਹੀਂ, ਮੈਂ ਤੁਹਾਨੂੰ ਖੁੱਲ੍ਹ ਕੇ ਗੱਲ ਕਰ ਸਕਦਾ, ਮੈਂ ਇਹ ਨਹੀਂ ਚਾਹੁੰਦਾ ਤੁਹਾਡਾ ਕਿਸੇ ਪਾਸੇ ਪੈਸਾ ਗਵਾਚੇ, ਮੈਂ ਇਹ ਨਹੀਂ ਚਾਹੁੰਦਾ, ਮੈਂ ਇਹ ਚਾਹੁੰਦਾ ਤੁਹਾਡਾ ਪੈਸਾ ਵਧੇ, ਰੱਬ ਨਾਲ ਸੁੱਖ ਨਾਲ ਤੁਹਾਨੂੰ ਰੱਬ ਹੋਰ ਦੇਵੇ। ਮੈਂ ਤਾਂ ਤੁਹਾਨੂੰ ਕਹਿ ਸਕਦਾ, ਹੌਲੀ ਹੌਲੀ ਕਰੋਗੇ ਤੁਸੀਂ ਸੁਖੀ ਰਹੋਗੇ, ਤੁਹਾਡਾ ਕੰਮ ਹੋਰ ਵਧੂਗਾ, ਬਹੁਤ ਵਧੂਗਾ, ਪਰ ਲੋਕਾਂ ਦੀ ਗੱਲਾਂ 'ਚ ਨਾ ਆਇਆ ਕਰੋ, ਠੀਕ ਨਹੀਂ, ਆਪਣੀ ਗੱਲ ਸੁਣਿਆ ਕਰੋ। ਇਹ ਦੇਖੋ ਪ੍ਰੋਪਰਟੀਆਂ ਬੜੀਆਂ ਕਾਨੇ ਵਾਸਤੇ ਨਾ ਸੌਖੀਆਂ ਚੀਜ਼ਾਂ ਹੁੰਦੀਆਂ, ਪਰ ਐਕਚੁਅਲੀ ਜਦ ਤੁਹਾਡਾ ਐਕਸਪੀਰੀਅੰਸ ਹੁੰਦਾ ਨਾ, ਹੋਰ ਚੀਜ਼ ਹੁੰਦੀ। ਹੁਣ ਅਸੀਂ ਅਸੀਂ ਸਟੂਡੀਓ ਬਣਾਇਆ, ਚਲੋ ਮੇਰੇ ਕੋਲ ਥੋੜ੍ਹਾ ਮੋਟਾ ਐਕਸਪੀਰੀਅੰਸ ਹੈਗਾ ਸਟੂਡੀਓ ਦੇ ਵਿੱਚ, ਪਰ ਮਾਈ ਗॉड ਇੰਨਾ ਕੰਮ ਹੈ ਪੁੱਛੋ ਨਾ ਤੁਸੀਂ, ਇੰਨੀ ਹੈਡੇਕ ਕਰਨੇ ਲਈ। ਪਰ ਹੁਣ ਮਹਾਰਾਜ ਦੀ ਕਿਰਪਾ ਨਾਲ ਇਟਸ ਗੋਇੰਗ ਵੈਲ, ਅੱਜ ਸਾਡਾ ਇਹ ਫਸਟ ਸ਼ੋ, ਸਾਡਾ ਮਤਲਬ ਤੀਜਾ ਸ਼ੋ ਹੈ ਸਟੂਡੀਓ ਦੇ ਵਿੱਚੋਂ। ਸੋ there is a lot you got to look after। ਨਾ ਜਿਹੜੇ ਉਹਦੇ ਵਿੱਚ ਹੋਟਲ ਦੇ ਵਿੱਚ ਜਿਹੜੇ ਗਏ ਹੋ ਆ, ਇਹ ਨਾ ਤੁਸੀਂ ਦੇਖੋ ਕਿ ਜਿਹੜੇ ਬੜੇ ਕੋਪਰੇਟ ਕੰਪਨੀਆਂ ਹੁੰਦੀਆਂ ਉਹਨੇ ਕਿੱਦਾਂ ਕੀਤੀ ਹੋ। there's a lot of a lot of, even if you're going to start a hotel business or I would say to you ਆਪਣਾ holiday lets ਤੁਸੀਂ ਕਰਨਾ ਹੈ, you got to look at the right spots, ਜੋ ਰਾਈਟ ਸਪੋਟਸ ਉਹ ਏਰੀਆ ਦੇ ਵਿੱਚ ਹੈਗੇ ਆ, ਪਹਿਲਾਂ ਤਾਂ ਤੁਹਾਨੂੰ ਉਹ ਦੇਖਣੇ ਚਾਹੀਦੇ ਆ। ਉਸ ਏਰੀਆ ਦੇ ਵਿੱਚ ਜਿਹੜਾ ਟਰੈਵਲ ਐਂਡ ਟੂਰਿਜ਼ਮ ਆ, ਕਿੱਦਾਂ ਦਾ ਟਰੈਵਲ ਐਂਡ ਟੂਰਿਜ਼ਮ ਆ, what kind of travel and tourism is in that place, then you can go compare to that। ਦੇਖੋ ਪੈਸਾ ਕਮਾਉਣਾ ਕੋਈ ਮਾੜੀ ਚੀਜ਼ ਨਹੀਂ, ਪੈਸਾ ਕਮਾਉਣਾ ਮੈਂ ਇਹ ਵੀ ਕਹਿੰਦਾ ਕੋਈ ਮਾੜੀ ਚੀਜ਼ ਨਹੀਂ, ਪਰ ਕਿੱਦਾਂ ਕਮਾਉਣਾ ਇਹ ਆਪਣੇ ਹੱਥਾਂ ਦੇ ਵਿੱਚ ਆ। ਮੈਂ ਤਾਂ ਦਸਾਨਾ ਕਿਰਤੀ ਦਾ ਮੈਂ ਤਾਂ ਇਹਦੇ 'ਚ ਬਿਲੀਵ ਕਰਦਾ, ਦੈਟਸ ਵਾਟ ਆਈ ਬਿਲੀਵ ਇਨ, ਠੀਕ ਨਹੀਂ। ਸੋ ਪੈਰ ਚੱਕੋ, ਹੌਲੀ ਹੌਲੀ ਚੱਕੋ, ਪਰ ਵਧੋ ਵੀ ਨਾਲ। once you've got your experience, I will always say ਪਹਿਲਾਂ ਤੁਸੀਂ ਸਟਾਰਟ ਆਫ ਕਰੋ holiday lets ਤੋਂ, holiday lets ਤੋਂ ਤੁਸੀਂ ਸਟਾਰਟ ਆਫ ਕਰੋਗੇ, ਤੁਹਾਡਾ ਐਕਸਪੀਰੀਅੰਸ ਬਣਨਾ, ਤੁਹਾਡਾ ਪੈਰ ਚੱਕ ਹੋਣਾ। ਸਾਨੂੰ ਪਤਾ ਹਾਂ ਸਾਡਾ holiday lets ਵਿੱਚ ਫੋਰ ਐਗਜ਼ਾਮਪਲ ਮਹੀਨੇ ਦੇ ਵਿੱਚ ਅਸੀਂ Airbnb ਕੀਤਾ, 5 ਦਿਨ ਵੀ ਸਾਡੇ ਫੋਰ ਐਗਜ਼ਾਮਪਲ ਸਾਡੇ ਬੁੱਕ ਹੋਏ ਮਹੀਨੇ ਦੇ ਵਿੱਚ, ਸਾਡਾ 2000 ਪਾਉਂਡ ਜਾਂ ਸਾਡਾ 2500 ਪਾਉਂਡ ਸਾਡਾ ਬਣਦਾ, ਜਾਂ ਸਾਡਾ 1500 ਪਾਉਂਡ ਬਣਨਾ। ਪਰ ਉਹਦੇ ਵਿੱਚ ਵੀ ਮੇਰੇ ਵੀਰੋ, ਉਹਦੇ ਵਿੱਚ ਵੀ ਤੁਹਾਨੂੰ ਇਹ ਵੀ ਦੇਖਣਾ ਪੈਣਾ, ਉਹਦੇ 'ਚ ਵੀ ਖਰਚੇ ਆ, ਉਹਦੇ ਵਿੱਚ ਵੀ ਬਹੁਤ ਖਰਚੇ ਆ। ਉਹਨੂੰ ਜਿਹੜਾ ਤੁਸੀਂ ਕਲੀਨ ਕਰਨਾ ਵੀ ਹੁੰਦਾ, ਉਹਦੇ ਵਿੱਚ ਤੁਹਾਨੂੰ ਕਰਨਾ ਹੁੰਦਾ। ਦੂਸਰਾ ਚੀਜ਼ you got to also got to look at is maintenance। ਇਹ ਨਾ ਦੇਖੋ ਹਾਂ ਸਾਨੂੰ ਹੁਣ 2500 ਪਾਉਂਡ ਮਿਲਣਾ, ਸਾਡੀ ਤਾਂ ਬਹਿਜਾ ਹੋ ਗਈ, ਹਾਂ ਬਹਿਜਾ ਹੁੰਦੀ ਆ, ਪਰ ਉਹਦੇ ਨਾਲ ਮੇਰੇ ਵੀਰੋ ਇਹ ਖਰਚੇ ਵੀ ਕੱਢਣੇ ਪੈਂਦੇ ਆ। ਜਦ ਫਿਰ ਤੁਹਾਡੇ ਰਹਿ ਜਾਣੇ ਆ 1500 16 ਪਾਉਂਡ, ਤੁਸੀਂ ਕਹਿਣਾ ਯਾਰ ਆ ਕਿਆ ਹੋ ਗਿਆ।
So in my experience, holiday lets are very good if you have the experience. Start off small, but start sensibly. Shalana Mario. Yeah, start off slow. And if you can, if you're a first time buyer, look carefully. Location. Location, location, location. The better location you go to in, the more you'll have to buy. The more the money is gonna cost you. But don't be scared. Start off small. It doesn't have to be in the greatest area first. It doesn't have to be going to a medium area, going to somewhere that you know is going to rent, going to an area that you know. For example, as London ਦੀ ਗੱਲ ਕਰਦੇ ਹਾਂ ਜਾਂ Birmingham ਦੀ ਗੱਲ ਕਰਦੇ ਹਾਂ ਜਾਂ ਅਸੀਂ Leicester ਦੀ ਗੱਲ ਕਰਦੇ ਹਾਂ. In Leicester you've got Evington, you've got North Evington, you've got Belgrave, you've got Rushmead, you've got Thurmaston. In London you've got Southall, Hayes, Heston, Hanwell, West Drayton, Heathrow, Hendon. You got so many out there. You got so many areas that you can look into. In Birmingham, you got Sandwell, you got Handsworth Wood. You got so many nice areas you can, invest into, especially around the Soho Road area. I was actually looking the other day for somebody. And it's like £1,415. £1,450. £1,450. That's how it is. But they had spent a lot of money on that property. So I will always say, guys, start off small. If you're going into hotel businesses or you're going into a service business, you must have experience in this. Don't just rush into something straight away. From Duro, but when you actually get into it, there's a lot of management fees you got to get into. Sometimes your dependency, it works on your staff. In the other, for example, we manage, a few hotel businesses. And we understand how much you have to put into that, how much there is into that. Especially you're going to look into the travel and tourism areas. Pre-planning, ਉਹਦੇ ਚ ਜਿਹੜੀ ਤੁਹਾਨੂੰ pre-planning ਕਰਨੀ ਪੈਂਦੀ ਆ ਉਹ ਵੀ ਤੁਹਾਨੂੰ that alone takes a long time. It also depends on market dependency. ਉੱਥੇ ਦੀ ਜਿਹੜੀ market ਆ ਉਹ in the hotel side of this, ਕਿੱਦਾਂ ਦਾ market business ਆ property ਦੇ ਵਿੱਚ ਸਾਡੇ ਜਿੰਨੇ ਵੀ ਸਾਡੇ for example ਸਾਡੇ ਕੋਲ 10 ਰੂਮ ਆ ਜਾਂ ਸਾਡੇ ਕੋਲ 20 ਰੂਮ ਆ ਜਾਂ 30 ਰੂਮ ਆ ਕਿੰਨੇ ਚੜੇ ਰਹੋਗੇ ਵਿੱਚੋਂ so don't always go into something high end straight away. Holiday lets are amazing. ਹੁਣ ਜਿਹੜੀ ਤੁਸੀਂ ਦੂਸਰੀ ਚੀਜ਼ ਅਸੀਂ ਹੁਣ ਆਉਣ ਲੱਗੇ ਹਾਂ ਪਹਿਲਾਂ ਮੈਂ ਦੇਖਦਾ ਕੋਈ ਸ਼ਾਊਟ ਆਊਟਸ ਤਾਂ ਨਹੀਂ ਕਿਸ ਨੇ somebody wanted to do not this moment. So ਜਿਹੜਾ ਤੁਹਾਨੂੰ ਇਹ ਦੱਸ ਸਕਦਾ ਹੈ ਮੇਰੇ ਵੀਰੋ go into something like the next business. And somebody else asked me, student accommodation, HMOs, professional lets. What do we look into that? How do we go into that? What do we have to do? What licenses do we need? Every council has its own license. Every area, wherever you live, you have to follow those rules. ਜਿਹੜੇ HMO ਹੁੰਦੇ ਆ you see ਜਿਹੜੇ student accommodation ਹੁੰਦੇ ਆ
ਤੁਹਾਨੂੰ ਇਹ ਵੀ ਦੇਖਣਾ ਪੈਂਦਾ ਜਿਹੜਾ ਉਹ ਇਸ ਏਰੀਆ ਦੇ ਵਿੱਚ ਹੈਗਾ ਆ, ਜਿਹੜਾ ਉਹ ਏਰੀਆ ਦੇ ਵਿੱਚ the area that is in. You got to also look at, what's the housing in that area like? ਉੱਥੇ ਕਿੰਨੇ student area ਹੈ, ਉੱਥੇ ਕਿੰਨੇ student ਆਦੇ ਘਰ ਆ? How many people are actually got student houses in the area which are for let? I went into one area, I'm not going to name the area, ਉੱਥੇ ਦਾ ਹਰੇਕ student property available ਸੀ. I was like, Jesus. ਇਹਨਾਂ ਦਾ ਬੈਟਰ ਹੈਗੀ ਤੁਸੀਂ ਆ ਫੈਮਿਲੀ ਨੂੰ ਦੇ ਦਿਓ, ਚਲੋ ਐਟਲੀਸਟ ਤੁਹਾਨੂੰ 300-400 ਪਾਉਂਡ ਜਾਂ ਚਲੋ 1000 ਵੀ ਤੁਹਾਨੂੰ ਘੱਟ ਮਿਲੇ, ਐਟਲੀਸਟ ਤੁਹਾਡੀ ਪ੍ਰੋਪਰਟੀ ਚੜੀ ਤੇ ਰਹੂਗੀ, ਐਟਲੀਸਟ your property will be available, at least you wouldn't have to worry about not getting the rent. So these are the things you got to look into. Yes, the higher the yields, ਜਿਹੜੀ yields ਹੁੰਦਾ ਮਤਲਬ ਇਹ ਹੁੰਦਾ the rent. At least that property will be given on rent, but you've got to look at student months. How many times in that year are those students available to rent that property? And this is also built with experiences. Sometimes I just think it's better to give it on professional lets. ਜਿਹੜੇ working professional ਆ ਜਾਂ ਕਿਸੇ ਨੂੰ for example single room ਚਾਹੀਦੇ ਆ, I'd rather just do that. But that's just my thinking. At least ਜਿਹੜੀ ਤੁਹਾਡੀ property ਆ ਚੜੀ ਰਹਿਣੀ ਆ all day long. ਜਿਹੜੇ student ਆ they're only available for, you can say 7 months of the whole year, 8 months of the whole year. ਪਰ ਜਿਹੜੇ ਪ੍ਰੋਫੈਸ਼ਨਲ ਲੈਟਸ ਹੁੰਦੇ ਆ ਉਹ ਤੁਹਾਡੇ ਸਦੇ ਪ੍ਰੋਪਰਟੀ ਰਹਿਣੀਆਂ ਚੜੀਆਂ ਹੈ. So that's all I can say to you is on that side of things, but it also depends on some people who will only give it to students because they're used to that. ਹਰੇਕ ਦੀ ਆਪਣੀ ਮਰਜ਼ੀ ਹੁੰਦੀ ਆ, ਹਰੇਕ ਦੀ ਆਪਣੀ ਸੋਚ ਹੁੰਦੀ ਆ. ਇਹਦਾ ਮਤਲਬ ਇਹ ਨਹੀਂ ਹਾਂ ਮੈਂ ਸੋਢੀ ਭਾਜੀ ਤੁਹਾਨੂੰ ਇਹ ਕਹਿੰਦਾ ਤੁਸੀਂ ਇਹੀ ਕਰਨਾ, ਹਰੇਕ ਦੀ ਆਪਣੀ ਸੋਚ ਹੁੰਦੀ ਆ, ਠੀਕ ਨਹੀਂ ਗੱਲ? ਯੂ ਮਸਟ ਪੈਰ ਚੱਕਣਾ ਸੋਚ ਕੇ, ਬਿਕਾਜ਼ ਜਿਹੜਾ ਸੀਜ਼ਨਲ ਡਿਮਾਂਡ ਹੁੰਦਾ ਨਾ ਇਹ ਬਹੁਤ, it's one of those things where you've got to be careful. But with professional lets, you're getting rental income all the way through. Also, you got to look at is in student lets is wear and tear. ਜਿਹੜੇ ਤੁਸੀਂ ਉਹਨਾਂ ਨੂੰ ਸਮਾਨ ਦੇ ਕੇ ਦੇਣਾ ਆ ਉਹ ਕਿੱਦਾਂ ਲੁੱਕ ਆਫਟਰ ਕਰਦੇ ਤੁਹਾਡੇ, not just ਹਾਂ ਮੈਂ ਦੇਤਾ ਮੈਂ ਕਦੀ ਇਨਵੈਂਟਰੀ ਕੀਤੀ ਨਹੀਂ ਜਾਂ ਇਹ ਉਹ ਨਹੀਂ. You've got to look at these things. ਮੈਂ ਬਾਰ-ਬਾਰ ਇਹ ਮੈਂ ਤੁਹਾਨੂੰ ਕਹਿਣਾ ਆ, ਬਾਰ-ਬਾਰ ਇਹ ਮੈਂ ਤੁਹਾਨੂੰ ਕਹਿਣਾ ਹੈ, ਇਹ ਤੁਹਾਡਾ ਪੈਸਾ ਜਾਣਾ, ਮੇਰਾ ਪੈਸਾ ਨਹੀਂ ਜਾਂਦਾ, ਤੁਹਾਡਾ ਹੀ ਜਾਂਦਾ. And if I can help you, if I can give you some little bit of advice ਜੋ ਮੇਰੇ ਐਕਸਪੀਰੀਅੰਸ ਦੇ ਵਿੱਚ ਇਹ ਤੁਹਾਨੂੰ ਹੈਲਪ ਹੋਣਾ. ਦੂਸਰੀ ਚੀਜ਼ ਮੈਂ ਜਿੱਦਾਂ ਤੁਹਾਨੂੰ ਪਹਿਲੇ, ਤੀਜੀ ਚੀਜ਼ ਤੁਹਾਨੂੰ ਮੈਂ ਪਹਿਲੇ ਕੀਤੀ ਸੀ, location. Sometimes it's best to be out of that student location area, because if there's too many student houses, like I said to you, area ਚ ਮੈਂ ਗਿਆ ਤਾਂ ਹਰੇਕ property available. I was like, wow, are we available? And ਉੱਥੇ ਇੰਨੇ for sale ਦੇ ਫੱਟੇ ਲੱਗੇ ਸੀ same time ਤੇ, I was shocked. But again, everybody has their own thinking, ਠੀਕ ਨਹੀਂ? ਜਿਹੜਾ HMO ਆ ਮੈਂ ਤੁਹਾਨੂੰ ਗੱਲ ਕਰਦਾ ਹਾਂ, HMOs, there are regulations. ਇਹ ਨਹੀਂ ਹਾਂ ਸਾਡਾ ਬਿੱਲਾ ਭਾਜੀ ਕਹਿੰਦਾ ਸੀ ਹਨਾ ਭਾਜੀ ਕੋਈ ਨਹੀਂ ਡੋਰ ਕੱਢ ਕੇ ਏਦਾਂ ਕਰ ਦਿਓ HMO ਬਣ ਗਿਆ ਤੁਹਾਡਾ, ਲੈ ਤੁਸੀਂ ਆਰਾਮ ਨਾਲ ਬਹਿ ਕੇ ਹਨਾ ਤੁਸੀਂ ਜੱਛੀਆਂ ਕਰੋ. ਅੱਛਾ, ਜਾਂ ਫਿਰ ਤੁਹਾਡੇ ਕੋਲ ਕਾਉਂਸਲ ਨੇ ਆਣਾ, ਤੁਹਾਡੀ ਕੋਈ ਕਿਸੇ ਨੇ ਕੰਪਲੇਨ ਕਰਨੀ ਹੈ, ਫਿਰ ਬਿੱਲਾ ਭਾਜੀ ਨਹੀਂ ਮਿਲਣਾ, ਫਿਰ ਤਾਂ ਬਿੱਲਾ ਭਾਜੀ ਉਹਨੇ ਹਾਂ ਤੁਹਾਨੂੰ ਮੈਂ ਕਿਆ ਕਹਾਂ ਹੁਣ ਮੈਂ
ਮੈਨੂੰ ਮੈਨੂੰ ਦਰਦ ਹੁੰਦਾ ਚੀਜ਼ਾਂ ਤੇ ਵੀ ਕਿਸ ਦਾ ਪੈਸਾ ਇੱਕ ਵੀ ਪੈਣੀ। ਦੇਖੋ ਮੇਰੇ ਮਾਂ ਪਿਓ ਨੇ ਮੈਨੂੰ ਇਹ ਸਿਖਾਇਆ, ਇੱਕ ਪੈਣੀ ਪਾਉਂਡ ਦੇ ਵਿੱਚ ਐਵਰੀ ਪੈਨੀ ਮੇਕਸ ਅ ਪਾਉਂਡ। ਹਰੇਕ ਪੈਣੀ ਇੱਕ ਪਾਉਂਡ ਦਾ ਬਣਦਾ। ਅਸੀਂ ਕਿਸੇ ਦਾ ਵੇਸਟ ਕਰੀਏ ਨਾ ਜਾਂ ਕਿਸੇ ਦਾ, ਉਹ ਮੇਰੇ ਅੱਖਾਂ ਦੇ ਵਿੱਚ ਟੋਟਲੀ ਗਲਤ। ਹਰੇਕ ਚੀਜ਼ ਪੈਸਾ ਨਹੀਂ ਹੁੰਦੀ ਮੇਰੇ ਵੀਰੋ। ਮੇਰੇ ਸਪੈਸ਼ਲ ਮੈਂ ਆਪਣੇ ਬਿਲਡਰ ਭਰਾਵਾਂ ਨੂੰ ਕਹਿੰਦਾ, ਪੰਜਾਬੀ ਭਰਾਵਾਂ ਨੂੰ ਕਹਿੰਦਾ, ਜਿਹੜਾ ਤੁਸੀਂ ਕੰਮ ਕਰਦੇ ਹੋਣੇ ਆ ਨਾ, ਦਿਲੋਂ ਕਰਿਆ ਕਰੋ, ਦਿਲੋਂ ਕਰਿਆ ਕਰੋ। ਇਹ ਨਾ ਸੋਚਿਆ ਕਰੋ ਹਾਂ ਅਸੀਂ ਹਮੇਸ਼ਾ ਇੰਡੀਆ ਨੂੰ ਵਾਪਸ ਭੇਜਣੇ ਪੈਸੇ। ਇਹ ਨਾ ਸੋਚਿਆ ਕਰੋ ਹਾਂ ਅਸੀਂ ਇੰਡੀਆ ਨੂੰ ਵਾਪਸ ਭੇਜਣੇ ਆ ਪਿੰਡ ਨੂੰ। ਹਾਂ ਹਾਂ ਠੀਕ ਆ ਭੇਜੋ, ਪਰ ਜਿਹੜਾ ਤੁਸੀਂ ਲੋਕਾਂ ਦਾ ਤੁਸੀਂ ਕੰਮ ਕਰਦੇ ਆ ਉਹ ਤੁਸੀਂ ਮੁਕਾ ਕੇ ਜਾਇਆ ਕਰੋ। ਇਹ ਨਹੀਂ ਅੱਧਾ ਕੰਮ ਛੱਡ ਕੇ ਹਾਂ ਕੋਈ ਨਹੀਂ ਭਾਜੀ ਆ ਜਾਵਾਂਗੇ ਨੈਕਸਟ ਵੀਕ, ਫਿਰ ਭਾਜੀ ਦਾ ਤੁਸੀਂ ਨਾਂ ਨਹੀਂ ਲੈਣਾ ਬਾਅਦ ਦੇ ਵਿੱਚ। ਹਾਂ ਤੁਹਾਨੂੰ ਵੀ ਪਤਾ ਤੁਸੀਂ ਕੌਣ ਕੌਣ ਹੈਗੇ ਆ, ਠੀਕ ਨਹੀਂ। ਤਾਂ ਹੀ ਮੈਂ ਅੱਖਾਂ ਕਰਕੇ ਤੁਹਾਨੂੰ ਮੈਂ ਗੱਲ ਕਰ ਸਕਦਾ, ਬਿਕਾਜ਼ ਮੇਰੀ ਹੈਗੀ ਸੱਚਾਈ ਦੀ ਗੱਲ ਕਰਨੀ। ਅਸੀਂ ਇੱਕ ਕਮਿਊਨਿਟੀ ਆ, ਸਾਡਾ ਹੈਗਾ ਫਰਜ਼ ਇੱਕ ਦੂਜੇ ਦੀ ਸਪੋਰਟ ਕਰਨੀ। ਇਹ ਨਹੀਂ ਅਸੀਂ ਇੱਕ ਦੂਜੀ ਦੀ ਬੈਂਡ ਬਾਜਾ ਵਜਾਈਏ, ਹਾਂ, ਜਾਂ ਅਸੀਂ ਇੱਕ ਦੂਜੇ ਦਾ ਕਿਸ ਨੂੰ ਲੁੱਟੀਏ। ਇਹ ਨਹੀਂ ਹੁੰਦੀ ਕਮਿਊਨਿਟੀ। ਹੁਣ ਤੁਹਾਡੇ ਕੋਈ ਘਰ ਆ ਕੇ ਹੈ ਨਾ ਗੰਦ ਪਾਵੇ, ਉਹ ਤੁਹਾਡਾ ਘਰ ਖਰਾਬ ਹੋਣਾ, ਫਿਰ ਤੁਹਾਨੂੰ ਅਸਲੀ ਚੀਜ਼ਾਂ ਪਤਾ ਲੱਗਦੀਆਂ ਮੇਰੇ ਵੀਰੋ। ਮੈਂ ਪਲੀਜ਼ ਮੈਂ ਤੁਹਾਨੂੰ ਇਹ ਗੱਲ ਦਾ ਤਾਂ ਹੀ ਮੈਂ ਕਹਿੰਦਾ, ਬਿਕਾਜ਼ ਆਈ ਵਾਂਟ ਯੂ ਟੂ ਅੰਡਰਸਟੈਂਡ। ਜਿਹੜੀ ਤੁਸੀਂ HMOs ਕਰਨੇ ਵੀ ਆ, ਉਹ 'ਚ ਤੁਹਾਨੂੰ ਇੱਕ ਮੈਨੇਜਮੈਂਟ ਵੀ ਬਹੁਤ ਜ਼ਰੂਰੀ ਚਾਹੀਦੀ ਆ। If you're doing it yourself, you must have some experience in management. That's why I say, guys, start off small. ਸਿੱਧੀਆਂ ਛਾਲਾਂ ਨਾ ਮਾਰੋ। ਹਾਂ ਸਾਡਾ ਬਿੱਲਾ ਭਾਜੀ ਇੱਦਾਂ ਕਹਿੰਦਾ ਸੀ, ਭਾਈ ਤੁਸੀਂ ਨਾ ਹੈ ਨਾ ਇਹਨੂੰ 7 ਬੈਡਰੂਮ ਦੀ ਅਪਾਰਟਮੈਂਟ ਬਣਾ ਦਿਓ, ਤੁਹਾਡੀ ਬਹਿਜਾ ਹੋ ਜਾਣੀ। ਇਹ ਠੀਕ ਨਹੀਂ। ਸੋ ਯੂ ਨੀਡ ਟੂ ਲੁੱਕ ਐਟ ਦਿਸ। ਸਮਟਾਈਮਸ HMO ਦੇ ਵਿੱਚ ਕੌਨਫਲਿਕਟਸ ਵੀ ਬਹੁਤ ਹੁੰਦੀਆਂ ਟੈਨੈਂਟਾਂ ਦੇ ਵਿੱਚ। You must listen. Your tenants, in my eyes, are the number one. If you don't look after your tenants and you don't support your tenants, only if you're upset hona. You got to find the right tenants for the right property. ਮੈਂ ਤਾਂ ਤੁਹਾਨੂੰ ਇਹ ਕਹਿ ਸਕਦਾ, I've seen a lot of, believe me, in HMOs, I have seen probably the worst of the worst. ਇੱਕ ਦੂਜੇ ਦੇ ਬਾਲ ਕੱਢਦੇ, ਇੱਕ ਦੂਜੇ ਨੂੰ ਗਾਲਾਂ ਕੱਢਦੇ ਆ। ਹਾਂ ਤੁਹਾਨੂੰ ਪਤਾ ਹੀ ਆ, ਫਿਰ ਪੰਜਾਬੀ ਗਾਲਾਂ ਇੱਦਾਂ ਦੀਆਂ ਹੁੰਦੀਆਂ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਨਾ ਇੱਦਾਂ ਕਰਿਆ ਕਰੋ ਮੇਰੇ ਵੀਰੋ। ਮੈਂ ਤਾਂ ਤੁਹਾਨੂੰ ਇਹ ਦੱਸ ਸਕਦਾ, ਪਿਆਰ ਨਾਲ ਰਹੋ, ਉੱਦਾਂ ਦੇ ਟੈਨੈਂਟ ਲੱਭੋ ਜਿਹੜੇ ਇੱਕ ਦੂਜੇ ਦੀ ਸਪੋਰਟ ਕਰ ਸਕਣ। ਇੱਕ ਸਪੋਰਟ ਦੇ ਵਿੱਚ ਨਾ ਤੁਹਾਡਾ ਘਰ ਵੀ ਵਧੀਆ ਜਾਣਾ, ਲੋਕਾਂ ਨੇ ਤੁਹਾਡੀ ਰਿਸਪੈਕਟ ਵੀ ਕਰਨੀ। ਦੂਸਰੀ ਚੀਜ਼, ਜਿਹੜੇ ਤੁਹਾਡੇ ਨੇਬਰ ਹੈ ਨਾ, ਉਹਨਾਂ ਦੇ ਵੀ ਗੱਲਾਂ ਤੁਹਾਨੂੰ ਸੁਣਨੀਆਂ ਚਾਹੀਦੀਆਂ। ਹਾਂ ਇਹ ਨਹੀਂ ਤੁਹਾਡਾ ਨੇਬਰ ਤੁਹਾਨੂੰ ਫੋਨ ਕਰੇ, ਭਾਜੀ ਤੁਹਾਨੂੰ ਹੋ ਗਏ 6 ਮਹੀਨੇ ਹੋਣੇ ਨਾਲੇ ਹੱਥ ਮਾਰਨੇ ਆ। ਸਾਡਾ ਭਾਜੀ ਤੁਸੀਂ ਹਜੇ ਤੱਕ ਫੈਂਸ ਨਹੀਂ ਤੁਸੀਂ ਠੀਕ ਕੀਤਾ। ਪ੍ਰਾਪਰਟੀਆਂ ਲੈਣੀਆਂ ਮੇਰੇ ਵੀਰੋ ਬਹੁਤ ਚੰਗੀਆਂ ਚੀਜ਼ਾਂ ਆ, ਪਰ ਸਾਡੀ ਕੋਈ ਪ੍ਰਾਪਰਟੀ ਨੂੰ ਇੱਦਾਂ ਕੋਈ ਕਰਿਆ ਨਾ, ਸਾਨੂੰ ਬਹੁਤ ਮਾੜਾ ਲੱਗਾ। ਮੇਰੇ ਕੋਈ ਪ੍ਰਾਪਰਟੀ ਨੂੰ ਇੱਦਾਂ ਕਰੇ ਹੈ ਨਾ, ਮੈਨੂੰ ਤਾਂ ਮਾੜਾ ਲੱਗੂਗਾ। ਸੋ ਜਿਹੜਾ ਤੁਸੀਂ ਕੰਮ ਕਰਦੇ ਆ, ਪਲੀਜ਼ ਦਿਲੋਂ ਕਰਿਆ ਕਰੋ। ਹੁਣ ਜਿਹੜੇ ਉਹਦੀ ਰੈਂਟਲ ਇਨਕਮ ਹੈਗੀ ਆ, you've got to look at, with HMOs, they're also good for short-term leases. ਸਮਟਾਈਮਸ ਇੱਦਾਂ ਹੁੰਦੇ HMO ਦੇ ਵਿੱਚ ਤੁਸੀਂ ਕਿਸੇ ਨੂੰ ਉਹਨੇ ਸ਼ੋਰਟ ਟਾਈਮ ਲਈ ਦੇਣਾ ਹੋਵੇ, ਤੁਸੀਂ ਕਿਸੇ ਨੇ 4 ਮਹੀਨੇ ਲਈ ਰੱਖਣਾ ਹੋਵੇ, 5 ਮਹੀਨੇ, ਉਹਦਾ ਤੁਹਾਡੇ ਉੱਪਰ ਹੁੰਦਾ। ਜਿਹੜੇ ਅਗੇਨ ਮੈਂ ਇੱਕ ਸ਼ੋਅ ਕੀਤਾ ਸੀਗਾ ਰੈਫਰੈਂਸਾਂ 'ਤੇ। ਰੈਫਰੈਂਸਾਂ ਬਹੁਤ ਜ਼ਰੂਰੀ ਹੁੰਦੇ ਮੇਰੇ ਵੀਰੋ। ਰੈਫਰੈਂਸ ਆਰ ਦਾ ਨੰਬਰ 1 ਥਿੰਗ। ਨਹੀਂ, ਲਾਸਟ ਵੀਕ ਤੋਂ ਪਹਿਲਾਂ ਮੈਂ ਸ਼ੋਅ ਕੀਤਾ ਸੀ ਰੈਫਰੈਂਸਾਂ 'ਤੇ। ਸੈਕੰਡ ਸ਼ੋਅ ਮੇਰਾ ਸੀਗਾ, ਤੁਸੀਂ YouTube 'ਤੇ ਵੀ ਦੇਖ ਸਕਦੇ ਆ। ਜਦੋਂ ਮੈਂ ਰੈਫਰੈਂਸ ਮੈਂ ਠੋਕ ਕੇ ਸ਼ੋਅ ਕੀਤਾ ਸੀ ਰੈਫਰੈਂਸਾਂ 'ਤੇ, ਖੁੱਲ੍ਹੇ ਹੋ ਕੇ ਮੈਂ ਗੱਲ ਕੀਤੀ ਸੀ ਤੁਹਾਡੇ ਨਾਲ ਰੈਫਰੈਂਸਾਂ 'ਤੇ।
Yeah, so you must get the right references for the tenants. ठीक है जरा HMO ਦੇ ਵਿੱਚ ਇਹ ਵੀ ਤੁਹਾਨੂੰ ਦੇਖਣੇ ਪੈਣੇ right legislations. You have to follow the right laws and you have to follow the right, you have to also get the right licenses. ਇਹ ਨਹੀਂ ਹਾਂ ਜੋ ਸਾਡਾ ਬਿੱਲਾ ਭਾਜੀ ਕਹਿੰਦਾ ਹੈ ਕਿ ਕੱਲ ਨੂੰ ਫਾਈਨ ਹੋਣਾ ਨਾ ਉਹ ਬਿੱਲੇ ਭਾਜੀ ਨੂੰ ਨਹੀਂ ਹੋਣਾ ਉਹ ਤੁਹਾਨੂੰ ਹੋਣਾ ਸੋ ਕੰਮ ਉਹਨਾਂ ਤੋਂ ਕਰਾਇਆ ਕਰੋ ਜਿਹੜਾ ਤੁਹਾਨੂੰ ਐਡਵਾਈਸ ਨਾਲ ਜਿਹੜਾ ਕੋਈ ਥੋੜਾ ਮੋਟਾ ਐਕਸਪੀਰੀਅੰਸ ਵੀ ਹੁੰਦਾ ਹੁਣ ਇੱਕ ਨੇ ਮੈਨੂੰ ਇੱਕ ਕੁਐਸਚਨ ਪੁੱਛਿਆ ਸੀਗਾ couple of weeks, no, I think it's like a month ago, 2 months ago. Co-living spaces, commercial properties. How do commercial properties work in co-living space? On looking coffee, a co-working space per desk on la pegam. It's pretty good actually, in my eyes, if you think about it. On ਜਿਹੜਾ ਲੋਕਾਂ ਦਾ ਬਿਜ਼ਨਸ ਹੈਗਾ ਮੋਸਟਲੀ ਲੋਕੀ ਘਰੋਂ ਵੀ ਕਰਦੇ ਆ so look ਸੋਚਦੇ ਚਲੋ you know if we're looking for a virtual office or we're looking for you know just a single space for us to come and do that ਉਹਦੇ ਵਿੱਚ ਤੇ ਤੁਹਾਡੇ ਕੋਲ ਰਜਿਸਟਰਡ ਆਫਿਸ ਤੁਹਾਡਾ ਇੱਕ ਅਫੀਸ਼ੀਅਲ ਐਡਰੈਸ ਵੀ ਬਣ ਜਾਣਾ ਹੈ ਰਜਿਸਟਰਡ ਐਡਰੈਸ ਡਿਫਰੈਂਟ ਹੁੰਦਾ ਆ ਜਿਹੜਾ ਤੁਹਾਡਾ ਉਦਾਂ ਐਡਰੈਸ ਤੁਸੀਂ ਦਿੱਤਾ ਹੁੰਦਾ ਉਹ ਡਿਫਰੈਂਟ ਹੁੰਦਾ ਆ or you can have the same address ਜਿਹੜਾ ਤੁਸੀਂ HMO ਨੂੰ ਦੇਣਾ ਹੁੰਦਾ ਕੰਪਨੀਜ਼ ਹਾਊਸ ਤੇ ਰੱਖਣਾ ਹੁੰਦਾ so co-living I think is also a good subject to go into ਸਾਡੇ ਕੋਲ ਇਸ ਵੀਕ ਦਾ ਹੁਣ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ the time we've got very little time ਮੈਂ ਤਾਂ sometimes ਇਹ ਸੋਚਦਾ ਹੁੰਦਾ ਮੈਂ ਹੁਣ ਸੈਕੰਡ ਸ਼ੋਅ ਕਰਾਂ ਇਸ ਚੈਨਲ ਤੇ second show I'm strongly thinking ਤੁਸੀਂ ਮੈਨੂੰ ਦੱਸ ਸਕਦੇ ਆ ਤੁਹਾਡਾ ਕੀ ਹੈ ਇਸ ਵਿੱਚ ਪਰ ਜਿਹੜੇ co-living space ਦੇ ਵਿੱਚ ਜਿਹੜੀ ਉਹਦੀ ਸੈਟਿੰਗ ਅਪ ਕਰਨੀ ਹੈ ਨਾ ਉਹਦੇ ਚ ਬਹੁਤ ਜ਼ਿਆਦਾ ਪੈਸਾ ਲੱਗ ਜਾਂਦਾ if you're wanting to make it to the high standard ਜਿਹੜਾ ਤੁਸੀਂ high standard ਦੇ ਵਿੱਚ ਬਣਾਉਣਾ off market properties ਦੇ ਵਿੱਚ ਵੀ ਬਹੁਤ ਪੈਸਾ ਹੈ but again experience ਹੁਣ ਜਿਹੜੇ ਆਹ celebrities ਹੋ ਗਏ ਜਾਂ ਦੂਸਰੇ ਹੋ ਗਏ a lot of them sell them off plan so it also depends on you know sometimes off plan ਦੇ ਵਿੱਚ bidding awards ਵੀ ਹੋ ਸਕਦੀਆਂ bidding award ਇਹ ਨਹੀਂ ਹਾਂ ਇੱਕ ਦੂਜੇ ਨੂੰ ਕੁੱਟਣਾ ਮਾਰਨਾ ਹੈ bidding awards ਇਹ ਹੁੰਦਾ ਜਿਆਦਾ ਲੋਕੀ bidding ਕਰਦੇ ਤੁਹਾਡੇ ਨਾਲ because a lot of people are you know you have a lot of private investors so that's also good so I will always say on just a synopsis karna to round everything off now I will say this to you start off small don't just put your foot into it and think yeah I'm going to become a millionaire overnight or I'm going to become meta shahi baniyana start off small build your experience slowly build yourself get one property don't be scared ek wari tusi dar gaye na that's it fir fada kuch nahi rehna so main thonu eh kehna start off small get one property a two bedroom property or you know even sometimes get a flat or something like that which is suitable for you then you can work from that so next week the show ਦੇ ਵਿੱਚ we're going to be talking about stamp duties. Oh yes, stamp duties. And if you have any questions then next week the show we talk about question hoye ਤੁਸੀਂ ਮੈਨੂੰ ਦੱਸ ਸਕਦੇ ਆ if you have any questions that you want to answer this week because we're live from our studios it's different so ਹੁਣ ਮੇਰਾ ਸ਼ੋਅ ਦੇ ਵਿੱਚ ਤਕਰੀਬਨ ਸਾਡੇ ਕੋਲ ਮੇਰਾ 5-10 ਮਿੰਟ ਦਾ 10 ਮਿੰਟ ਦਾ ਮੇਰੇ ਕੋਲ ਹੁਣ ਸਾਡੇ ਕੋਲ ਰਹਿੰਦਾ yes about 10 minutes I think so rounding everything off
I will always say there's plenty of other types of investments. ਪਹਿਲਾਂ ਤੁਸੀਂ ਇਹ ਸਿੱਖ ਲਓਗੇ ਨਾ ਤੁਸੀਂ ਸੁਖੀ ਰਹੋਗੇ। ਜਿਹੜੇ ਮੇਰੇ ਬਿਲਡਰ ਭਰਾ ਆ, ਮੇਰੇ ਬਿਲਡਰੋ, ਮੇਰੇ ਵੀਰੋ, ਇਹ ਨਾ ਸੋਚੋ ਤੁਸੀਂ ਪੈਸਾ ਕਮਾਉਣਾ ਆ। ਆ ਜਿਹੜੇ ਨਾਲ ਤੁਸੀਂ ਲੋਕਾਂ ਲਈ ਕੰਮ ਕਰਦੇ ਆ ਨਾ, ਜਿਹੜੇ ਤੁਸੀਂ ਲੋਕਾਂ ਦੇ ਤੁਸੀਂ ਕੰਮ ਕਰਦੇ ਆ, ਤੁਸੀਂ ਚੰਗਾ ਕੰਮ ਕਰੋਗੇ, ਤੁਹਾਨੂੰ ਚੰਗਾ ਜਿਹੜੀ ਤੁਹਾਡੀ ਸੀਸ ਤੁਹਾਨੂੰ ਦੇਣੀ ਨੇ ਚੰਗੀ ਤੁਹਾਡੀ ਉਹਨੇ they will give you good blessings। ਉਹਨੇ ਤੁਹਾਨੂੰ ਬਲੈਸਿੰਗ ਇੱਦਾਂ ਦੀ ਦੇਣੀ ਆ ਨਾ, ਉਹ ਇੱਕ ਬਲੈਸਿੰਗ ਉਹਦਾ ਕੋਈ ਮੁੱਲ ਨਹੀਂ ਹੁੰਦਾ, ਉਹਦੀ ਜਿਹੜੀ ਬਲੈਸਿੰਗ ਹੁੰਦੀ ਆ। there's no when somebody gives me a blessing I think ਮੈਂ ਇੰਨਾ ਉੱਚਾ ਮੈਂ ਆਪਣੇ ਆਪ ਨੂੰ ਫਿਰ ਸਮਝਦਾ ਨਾ, ਬਿਕਾਜ਼ ਉਹ ਜਿਹੜੀ ਬਲੈਸਿੰਗ ਹੁੰਦੀ ਆ ਨਾ ਉਹ ਕੋਈ ਤੁਹਾਨੂੰ ਦੇ ਸਕਦਾ। ਤੁਸੀਂ ਇਹ ਲਿਆ ਕਰੋ ਲੋਕਾਂ ਤੋਂ, ਇਹ ਨਾ ਹਾਂ ਅਸੀਂ 10 ਕੰਮ ਫੜਿਓ ਆ, ਹੁਣ ਅਸੀਂ ਆ ਨਾ 6 ਹਫ਼ਤਿਆਂ ਵਿੱਚ ਜਾਂ 4 ਹਫ਼ਤਿਆਂ ਦੇ ਵਿੱਚ ਮੈਂ 20 ਕੰਮ ਫੜਿਓ ਆ, ਮੈਂ 20 ਦੇ ਹੋਣਾ ਨਾ ਮੈਂ ਲੱਖ ਨਾ, ਮੈਂ ਹੁਣ 2.5 ਲੱਖ ਬਣਾਉਣਾ ਜਾਂ ਮੈਂ 3 ਲੱਖ ਜਾਂ ਮੈਂ ਕਰੋੜ ਬਣਾਉਣਾ। ਇਸ ਸੋਚੋ, ਇੱਦਾਂ ਨਹੀਂ ਸੋਚਣਾ ਰੱਖੋ ਮੇਰੇ ਵੀਰੋ, ਬਿਕਾਜ਼ ਸਾਡੇ ਲੋਕੀ ਆ ਨਾ ਉਹ ਇੰਨੇ ਤੰਗ ਹੋਏ ਆ। ਹਾਂ ਇੱਕ ਦਿਨ ਮੈਂ ਇਹਨਾਂ ਤੇ ਸ਼ੋਅ ਕਰਨਾ, ਮੇਰੇ ਕੋਲ ਇੰਨੇ ਕੰਪਲੇਂਟ ਆਦੇ ਹਨ ਨਾ ਲੋਕਾਂ ਤੋਂ ਜਿਹੜੇ ਆਪਣੇ ਵਿਚਾਰੇ ਸਿਆਣੇ ਆ। ਕਹਿਣਾ ਨਹੀਂ ਮੈਨੂੰ ਚਾਹੀਦਾ, ਮੈਨੂੰ ਬੜੀ ਸੁਣ ਕੇ ਮੈਨੂੰ ਦੁਖੀ ਮੈਂ ਬਹੁਤ ਹੁੰਦਾ ਸੁਣ ਕੇ ਇਹ ਚੀਜ਼ਾਂ। because ਮੈਂ ਸ਼ੋਅ ਕਰਦਾ ਕਮਿਊਨਿਟੀ ਲਈ। I'm here for the community, I'm not here for those wrong people। ਜਿਹੜੇ ਲੋਕੀ ਗਲਤ ਕਰਨ ਲੱਗਦੇ ਉਹਨਾਂ ਨੂੰ ਤਾਂ ਬੜੀ ਮੇਰੀ ਇਹ ਬੁਰੀ ਲੱਗਣੀ ਚੀਜ਼ ਲੱਗੀ ਜਾਵੇ ਮੇਰੀ, ਜੋ ਮੈਂ ਤਾਂ ਨੀਲੀ ਸ਼ਕਤਾਂ ਦੇ ਤੋਂ ਡਰਦਾ ਮੈਂ ਤਾਂ। ਪਰ ਜਿਹੜਾ ਸਹੀ ਕੰਮ ਕਰਦਾ ਮੈਂ ਹਮੇਸ਼ਾ ਉਹਨਾਂ ਦੇ ਵਿੱਚ ਸਪੋਰਟ ਦੇ ਵਿੱਚ ਹਾਂ। ਐਂਡ ਗੋਡ ਵੀ, ਜਿਹੜਾ ਰੱਬ ਵੀ ਹਮੇਸ਼ਾ ਤੁਹਾਡੇ ਨਾਲ ਵੀ ਰਹਿੰਦਾ। ਹੀ ਇਜ਼ ਆਲਵੇਜ਼ ਵਿਦ ਯੂ। ਸੋ ਜਿਹੜਾ ਵੀ ਤੁਸੀਂ ਪੈਰ ਚੱਕਦੇ ਹੋ ਸੋਚ ਸਮਝ ਕੇ ਪੈਰ ਚੱਕੋ। ਇਹ ਨਾ ਹਾਂ ਜਿਆਦਾ ਜੋ ਬਿੱਲਾ ਭਾਜੀ ਕਹਿੰਦਾ ਸਾਡੀ ਹੁਣ ਹਾਂ ਸੋਚ ਸਮਝ ਕੇ ਪੈਰ ਚੱਕੋ। ਤੁਸੀਂ ਇਸ ਕੰਟਰੀ ਦੇ ਵਿੱਚ ਆਏ ਹੋ, ਦੇਖੋ ਤੁਸੀਂ ਪ੍ਰੋਪਰਟੀਆਂ ਲੈਂਦੇ ਆ, ਬਹੁਤ ਪੈਸਾ ਹਾਰਡ ਬਣਦਾ, ਪੈਣੀ ਪਾਉਂਡ ਦੀ ਬਣਦੀ ਆ। ਐਂਡ ਆਈ ਜਸਟ ਜਨਰਲੀ ਥਿੰਕ there's a lot। ਤੁਸੀਂ ਮੈਨੂੰ ਦੱਸ ਸਕਦੇ ਨੈਕਸਟ ਵੀਕ ਸ਼ੋਅ ਦੇ ਵਿੱਚ ਤੁਹਾਨੂੰ ਕਿੱਦਾਂ ਦੇ ਸ਼ੋਅ ਚਾਹੀਦੇ ਆ, ਫਿਰ ਤੁਹਾਨੂੰ ਅਸੀਂ ਉੱਦਾਂ ਦੇ ਸ਼ੋਅ ਲਿਆ ਸਕਦੇ ਹਾਂ। ਜੇ within couple of weeks ਸਾਡੇ ਕੋਲ ਬਹੁਤ ਲਾਈਵ ਗੈਸਟ ਆਣੇ ਆ ਸਪੈਸ਼ਲਿਸਟ। ਇੱਕ ਪ੍ਰੋਪਰਟੀ ਅਸੀਂ ਮਹੀਨੇ ਦੇ ਵਿੱਚ ਨਾ ਕੱਲੀ ਇੰਡੀਆ ਤੇ ਕਰਿਆ ਕਰਨੀ ਆ। ਹਾਂਜੀ ਇੰਡੀਆ ਪ੍ਰੋਪਰਟੀਆਂ ਤੇ ਤਿਆਰ ਹੋ ਜਾਓ, ਇੰਡੀਆ ਲਈ ਹੁਣ ਉਹ ਅਸੀਂ ਕਰਨੀ ਵਾਲੀ ਇੰਡੀਆ ਦੀ ਕੱਲੀ ਪ੍ਰੋਪਰਟੀ ਤੇ। ਸੋ ਕਿਸੇ ਨੇ ਇੰਡੀਆ ਦੇ ਵਿੱਚ ਕੋਈ ਪ੍ਰੋਪਰਟੀ ਤੁਸੀਂ ਸੋਚਦੇ ਆ ਜਿਹਦੇ ਫੋਰ ਐਗਜ਼ਾਮਪਲ ਤੁਸੀਂ ਕੋਈ ਤੁਹਾਡਾ ਐਕਸਪੀਰੀਅੰਸ ਆ, ਤੁਹਾਡਾ ਕੀ ਐਕਸਪੀਰੀਅੰਸ ਹੋਇਆ ਇੰਡੀਆ ਦੇ ਵਿੱਚ, ਤੁਸੀਂ ਮੇਰੇ ਨਾਲ ਉਹ ਵੀ ਸਾਂਝੀ ਕਰ ਸਕਦੇ ਹੋ। ਕਿ ਜਿਹੜਾ ਸਾਂਝੀ ਕਰਨੀ ਹੋਵੇ ਚੀਜ਼, ਅਸੀਂ ਇੱਕ ਪਰਿਵਾਰ ਆ, ਅਸੀਂ ਇੱਕ ਬੜੀ ਫੈਮਿਲੀ ਆ, ਵੀ ਆਰ ਅ ਬਿਗ ਫੈਮਿਲੀ, ਵੀ ਹੇਟ ਟੂ ਸਪੋਰਟ ਈਚ ਅਦਰ। ਇਹ ਨਹੀਂ ਹਾਂ ਮੈਂ ਟੀ ਵੀ 'ਤੇ ਆ ਕੇ, ਕਿਉਂਕਿ ਮੈਂ ਤਾਂ ਕੰਮੇ ਆ, ਮੈਂ ਤਾਂ ਰੋਜ਼ ਟੀ ਵੀ 'ਤੇ ਹੁੰਦਾ, ਰੋਜ਼ ਰੇਡੀਓ 'ਤੇ ਹੁੰਦਾ, ਮੇਰੇ ਤਾਂ ਕੰਮੇ ਇਹ ਆ। ਮੈਂ ਤੁਹਾਨੂੰ ਆਪਣੀ ਫੈਮਿਲੀ ਮੰਨ ਕੇ ਮੈਂ ਤੁਹਾਨੂੰ ਖੁੱਲ੍ਹੀ ਹੋ ਕੇ ਮੈਂ ਗੱਲ ਕਰ ਸਕਦਾ। ਲੋਕਾਂ ਨੇ ਆ ਕੇ ਹੈ ਨਾ ਹੁਣ ਕਹਿਣਾ ਚਾਹੀਦਾ ਉੱਦਾਂ ਹੀ ਕਰੀ ਜਾਣੀਆਂ ਚੀਜ਼ਾਂ, ਪਰ ਮੈਂ ਹੈਗਾ ਮੈਂ ਤੁਹਾਨੂੰ ਪਰਿਵਾਰ ਕਰਕੇ ਤੁਹਾਡਾ, ਤੁਸੀਂ ਮੈਨੂੰ ਆਪਣੇ ਮੁੰਡਿਆਂ ਵਾਂਗੂ ਸਮਝੋ, ਤੁਸੀਂ ਮੈਨੂੰ ਆਪਣੇ ਭਰਾਵਾਂ ਵਾਂਗੂ ਸਮਝੋ, ਛੋਟੇ ਭਰਾਵਾਂ ਵਾਂਗੂ ਸਮਝੋ, ਬੜੇ ਭਰਾਵਾਂ ਵਾਂਗੂ ਸਮਝੋ। ਮੈਂ I try to do my best and try to give you the right guidance। ਮੈਂ ਵੀ ਤੁਹਾਨੂੰ ਕਹਿੰਦਾ ਮੈਂ ਤਾਂ ਉੱਪਰ ਵਾਲੇ ਤੋਂ ਬਹੁਤ ਡਰਦਾ, ਮੈਂ ਤਾਂ ਅੱਜ ਵੀ ਕਹਿੰਦਾ, ਮੈਂ ਤਾਂ ਸਾਰਿਆਂ ਦੇ ਸਾਹਮਣੇ ਕਹਿੰਦਾ ਲੇਖਾ ਦੇਣਾ ਪੈਣਾ ਉਹਨੂੰ ਦੇਣਾ ਪੈਣਾ, ਹੋਰ ਕਿਸੇ ਨੂੰ ਨਹੀਂ ਦੇਣਾ ਪੈਣਾ। ਸੋ ਕਿਸੇ ਦੀ ਚੀਜ਼ ਕਰਨੀ ਚੰਗੀ ਤਰ੍ਹਾਂ ਕਰੋ, ਇਹ ਨਾ ਸੋਚੋ ਤੁਸੀਂ ਹਮੇਸ਼ਾ ਦੀ ਤੁਸੀਂ ਠੱਗੀ ਕਰਨੀ ਆ। ਕਿ ਆਪਣੀ ਕਮਿਊਨਿਟੀ ਦੀ ਚੀਜ਼ ਖਰਾਬ ਹੁੰਦੀ, ਹੋਰ ਕਿਸੇ ਕਮਿਊਨਿਟੀ ਦੀ ਚੀਜ਼ ਖਰਾਬ ਨਹੀਂ ਹੁੰਦੀ, ਆਪਣੀ ਖਰਾਬ ਹੁੰਦੀ ਆ। ਲੋਕੀ ਫਿਰ ਨਾ ਬਾਹਰ ਦੇ ਲੋਕੀ ਸਾਨੂੰ ਕਹਿੰਦੇ, ਮੈਨੂੰ ਆ ਕੇ ਫਿਰ ਲੋਕੀ ਦੱਸਦੇ ਆ
or your person done this, or your person done this, or your person ran off with my £10,000. ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ ਮੇਰੇ ਵੀਰੋ, ਚੰਗੀਆਂ ਨਹੀਂ ਹੁੰਦੀਆਂ। ਕੰਮ ਕਰਨਾ ਆਪਣੇ ਸਾਡੇ ਰੱਬ ਸਾਨੂੰ ਜੇ ਸਾਡੇ ਗੁਰੂਆਂ ਨੇ ਇਹ ਸਮਝਾਇਆ ਆ, ਦਸਾਂ ਨੌਹਾਂ ਕਿਰਤਾਂ ਦੀ ਕਮਾਈ ਕਰਨੀ, ਦਿਲੋਂ ਕਰਨੀ, ਅੰਦਰੋਂ ਕਰਨੀ। ਤੁਸੀਂ ਦਸਾਂ ਨੌਹਾਂ ਕਿਰਤਾਂ ਦੀ ਕਰੋਗੇ ਨਾ, ਤੁਸੀਂ ਜਿੰਨੀਆਂ ਮਰਜ਼ੀ ਪ੍ਰੋਪਰਟੀਆਂ ਲੈ ਲਿਓ, ਜਿੰਨੀਆਂ ਮਰਜ਼ੀ ਤੁਸੀਂ ਕਰ ਸਕਦੇ ਆ। ਸੋ ਇਸ ਵੀਕ ਦਾ ਹੁਣ ਜਿਹੜਾ ਸ਼ੋਅ ਹੈਗਾ ਆ, I believe it is finished. Let's have a look. So सोच समझ के काम करिया करो। ਹੁਣ ਅਸੀਂ ਸ਼ੋਅ ਕਰਨ ਅਸੀਂ ਫਿਨਿਸ਼ ਕਰ ਦੇਣਾ। ਸੌਰੀ, ਮੇਰੇ ਕੋਲ ਮੈਸੇਜ ਆ ਰਹੇ ਸਾਰੇ, ਉਹ ਮੈਂ ਨੈਕਸਟ ਵੀਕ ਦੇ ਵਿੱਚ ਪੜੂੰਗਾ। ਹੁਣ ਦੇਖੋ ਤੁਸੀਂ ਲਾਸਟ ਮਿੰਟ 'ਤੇ ਮੈਨੂੰ ਮੈਸੇਜ ਭੇਜਦੇ ਆ, ਲਾਸਟ ਮਿੰਟ 'ਤੇ ਨਾ ਭੇਜਿਆ ਕਰੋ। ਨੈਕਸਟ ਵੀਕ ਦੇ ਵਿੱਚ ਹੁਣ ਅਸੀਂ ਸ਼ੋਅ ਫਿਨਿਸ਼ ਕਰਨਾ। ਹੋਪਫੁਲੀ ਤੁਹਾਨੂੰ ਚੀਜ਼ ਵਧੀਆ ਲੱਗੀ ਹੋਊਗੀ, ਤੁਸੀਂ ਕੁਛ ਸਿੱਖੇ ਹੋਵੋਗੇ ਪ੍ਰੋਪਰਟੀ ਦੇ ਵਿੱਚ। ਨੈਕਸਟ ਵੀਕ ਸਟੈਂਪ ਡਿਊਟੀ ਦੇ ਵਿੱਚ ਅਸੀਂ ਤੁਹਾਨੂੰ ਗੱਲਾਂ ਕਰਾਂਗੇ, ਹਾਜ਼ਰ ਹੋਵਾਂਗੇ। God bless you. Take care.